सत श्री अकाल जी सारिआं नूं। एम लाइव टीवी देख रहे सारे दर्शकों का बहुत बहुत स्वागत है जी। अज फिर असी तुहाडे नाल सुखशीत नाल तुहानूं रूबरू करवा रहे हैं पंजाब की नहीं बल्कि दुनिया भर की प्रसिद्ध आवाज गायकी दे बाबा बोर्ड जनाब करतार अमला जी उन्होंने नाल गाउण वाले उन्होंने साथी गायक भैन जी नवजोत राणी जी नाल। बड़े चिर तो मतलब असी कोशिश कर रही सी कि लॉकडाउन के चलद जी सा कोशिश असी अज करके थोड़े रूबरू इन्हों कर रहे हैं। ये भी काफ़ी व्डे सदमे से पहला क्योंकि एक व्डा इन्होंने जोड़ा भाणा वरत्या कोशिश सी कि इन्हों मिले जाए तो कुछ इन्हों का दुख मनाया जाए थोड़े नाल भी थोड़ी जी जे इन्होंने अज के मतलब जिंदगी है किदा की बीत रही वे बारे भी आप जाएंगे। तो सब तो पहला नवजोत जी स्वागत है थोड़ा इस प्रोग्राम से। मेरे वीरां नूं जो देश विदेश च बैठे आ जो पंजाब च ने सारिआं नूं मैं सति श्री अकाल कहनी आ। मैं जिन्हां ने भी मेरा दुख मंडाया शिशकार ते आके मेरे सिंगर वीरां ने जो बलवीर चोटियां सी जां जैसमिन चोटियां जां अर्शदीप चोटियां राजा सिद्धू वीर जी भिंदे शाह वीर जी राजा मरखाई जो कि गुरलेज अख्तर वीर जी साढ़े कैली जो उन्होंने बच्चे समझते सिरमला साहब अपने तो साढ़े व्डे भैन जी राणी अख्तर उन्होंने मम्मी ने जोड़े गुरलेज के ठीक है उन्होंने सारी फैमिली का मैं बहुत दिलों मिलू उन्होंने मेरे नाल दुख साझा किया। बिल्कुल जी बहुत ही ज्यादा शख्सियत जो उस टाइम अपने क्योंकि अपना बच्चा अपना सिर ते हाथ रखते अपनी रोजी रोटी कमा रहे नामी कलाकार भी उन्होंने गाने जो गाँव कि लंघ रहे जी हम थोड़ी जिंदगी जिंदगी तो दरवाजे बंद हो चुके समझ नहीं आ रहा की बन गया साडे नाल की होगा क्योंकि एक तो हुंदा ना बंदा बिमार आ तो आपां नूं पता हुंदा भी इन्ना चिर होगा जी बिमार पिया है जां उहनूं कुछ हो गया एक वह अलग गल हुंदी है जिस बंदे नूं अचानक कुछ हो जाना है ना वह नहीं बर्दाश्त हुंदी गल जो कि बर्दाश्त नहीं हो सकती सानूं खुद नहीं पता लग रहा भी 17 तरीक नूं मोगे जाना सी उन्हां दा कोई फ्रेंड आया सी तां उह कहिंदा सी राणे मैं 17 तरीक नूं मैच डेक जाके आना है तां मैं कल कलां भी जाके आना साडे वीर जी ने चमकौर कलां उन्हां नाल साडा परिवार रिलेशन है ते उन्हां कोले भी जाके आना सीगा ते कहिंदे मैं जाके आना रात नूं वधिया उन्हां नाल भी गए आ दिने उन्हां नाल रोटी पानी खाधा रात नूं 9 बजे उत्थों आए आ वधिया रोटी पानी घरे भी खाधा ठीक है कोई इहो जी मतलब सुबह उठे आ मॉर्निंग सैर कीती आ अखबार पढ़न दे बहुत शौकीन सी अखबार पढ़िया साडे गुआंढी नाल गल्लां करदे रहे चोगा पाया कबूतरां नूं दान पुन ज्यादा करदे सीगे कुछ पता ही नहीं सीगा वी साडे ते टाइम एक दो घंटे जो जो बीतणगे साडे नाल बहुत माड़े होणगे ठीक है साढ़े 12 बजे का टाइम एक बजे का टाइम नहीं भुल सकदा सी मतलब दोपहर का टाइम सीगा सुबह बिलकुल सही सी बिलकुल सही जी सुबह 11 बजे मैं चाह बना के दित्ती ਕਹਿੰਦੇ ਰਾਣੀ ਚਾਹ ਪੀ ਗਏ ਆਪਾਂ ਦੁਬਾਰੇ ਕਿਉਂਕਿ ਇੱਕ ਵਾਰੀ ਸੁਬਹਾ ਉਹ 4 ਵਜੇ ਉੱਠ ਕੇ ਅਸੀਂ ਥੋੜਾ ਜਿਹਾ ਲੇਟ ਉੱਠਦੇ ਸੀ ਉਹ ਸੁਬਹਾ 4 ਵਜੇ ਉੱਠ ਕੇ ਸ਼ਹਿਰ ਸ਼ੁਰੂ ਕਰਦੇ ਸੀ ਤਾਂ ਅਸੀਂ ਜਦ ਮੈਂ ਉੱਠੀ ਆ ਦੁਬਾਰਾ ਮੈਨੂੰ ਕਹਿੰਦੇ ਰਾਣੀ ਚਾਹ ਦੁਬਾਰਾ ਪੀਣੀ ਆ ਮੈਂ ਬਣਾ ਕੇ ਚਾਹ ਅਸੀਂ ਸਾਰੇ ਪਰਿਵਾਰ ਨੇ ਪੀਤੀ ਚਾਹ ਉਹਨਾਂ ਨੇ ਵੀ ਪੀਤੀ ਆ ਫਿਰ ਅੱਧਾ ਕੁ ਘੰਟੇ ਬਾਅਦ ਕਹਿੰਦੇ ਮੈਨੂੰ ਘਬਰਾਹਟ ਜੀ ਹੋਣ ਲੱਗ ਗਈ ਅਸੀਂ ਸੋਚਿਆ ਰਾਤੀ ਕਰੇਲੇ ਖਾ ਲਏ ਸੀ ਸ਼ਾਇਦ ਤਾਂ ਹੋ ਗਿਆ ਹੁਣ ਉਹਦਾ ਐਸਿਡ ਬਣ ਜਾਂਦਾ ਹਾਂਜੀ ਸੋਚ ਲੈਂਦੇ ਤਾਂ ਅਸੀਂ ਉਹ ਕੰਮ ਵਾਲੀ ਆਈ ਵਿਚਾਰੀ ਉਹ 15 ਦਿਨਾਂ ਦੀ ਛੁੱਟੀ ਤੇ ਗਈ ਹੋਈ ਸੀ ਉਹਦੇ ਪੈਰ ਫ੍ਰੈਕਚਰ ਹੋ ਗਿਆ ਸੀ ਉਹ ਆਈ ਤਾਂ ਉਹਨੂੰ ਕਹਿੰਦੇ ਭੈਣੇ ਜਾ ਮੈਨੂੰ ਇਨੋ ਲਿਆ ਕੇ ਦੇ ਉਹਨੇ ਵਿਚਾਰੇ ਨੇ ਇਨੋ ਲਿਆਂਦਾ ਇਨੋ ਇਨੋ ਪੀ ਕੇ ਪੈ ਗਿਆ ਇੱਕ ਵਾਰ 12:30 ਆਉਣ ਦਾ ਟਾਈਮ ਸੀ ਸ਼ਾਇਦ ਤਾਂ ਇਨੋ ਪੀ ਕੇ ਪੈ ਗਏ ਚਲੋ ਮੈਂ ਵੀ ਥੋੜ੍ਹਾ ਬਹੁਤਾ ਘਰ ਦਾ ਜੋ ਵੀ ਸੀਗਾ ਕੰਮ ਕਰਨ ਲੱਗ ਗਈ
ਫਿਰ ਇੱਕਦਮ ਉੱਠਿਆ ਜਦੋਂ ਪੌਣੇ ਇੱਕ ਦਾ ਟਾਈਮ ਸੀਗਾ ਸ਼ਾਇਦ ਉਹ ਜੀ ਜਦੋਂ ਕਿਉਂਕਿ ਉਸ ਟਾਈਮ ਪਤਾ ਨਹੀਂ ਸੀਗਾ ਸਾਨੂੰ ਵੀ ਟਾਈਮ ਧਿਆਨ 'ਚ ਨਹੀਂ ਰਹਿੰਦਾ ਹੈ ਨਾ ਜਦੋਂ ਉੱਠਿਆ ਤਾਂ ਉਹ ਕਹਿੰਦੇ ਮੈਨੂੰ ਉਲਟੀ ਆਈ ਹੈ ਮੈਂ ਕਿਹਾ ਮੈਂ ਸੋਚਿਆ ਚੱਲ ਵਧੀਆ ਜੇ ਘਬਰਾਹਟ ਹੁੰਦੀ ਸੀਗੀ ਉਲਟੀ ਆ ਜਾਊਗੀ ਨਾ ਸਹੀ ਹੋ ਜਾਊਗਾ ਤੇਜ਼ਾਬ ਜਿਹਾ ਬਣ ਗਿਆ ਹੁਣ ਆਪਾਂ ਨੂੰ ਲੱਗਦਾ ਕਿ ਤੇਜ਼ਾਬ ਬਣਿਆ ਉਹਦੇ ਨਾਲ ਉਲਟੀ ਨਾ ਜਿਹੜਾ ਸਹੀ ਹੋ ਜਾਊਗਾ ਤਾਂ ਜਦੋਂ ਉੱਠਿਆ ਤੇ ਇੱਕ ਵਾਰੀ ਬਾਥਰੂਮ 'ਚ ਗਏ ਆ ਵਾਪਸ ਉਹਨਾਂ ਦਾ ਦਰਵਾਜ਼ਾ ਵੀ ਪਤਾ ਨਹੀਂ ਕਿਵੇਂ ਉਹਨਾਂ ਨੇ ਕਿਵੇਂ ਖੋਲਿਆ ਹੋਣਾ ਸਮਝ ਨਹੀਂ ਆ ਰਹੀ ਅੰਦਰ ਕੁੰਡੀ ਕਿਵੇਂ ਖੋਲੀ ਹੋਣੀ ਆ ਇੱਕਦਮ ਪਸੀਨਾ ਮੈਂ ਸੋਚਿਆ ਮੈਂ ਕਿਹਾ ਤੁਸੀਂ ਕਹਿੰਦੇ ਮੈਂ ਉਲਟੀ ਕਰਨ ਜਾਣਾ ਨਹਾ ਕੇ ਵੀ ਆ ਗਏ ਕਹਿੰਦੇ ਰਾਣੀ ਮੈਂ ਨਹਾਤਾ ਨਹੀਂ ਮੈਨੂੰ ਤਰੇਲੀ ਇੰਨੀ ਆਈ ਆ ਕਿ ਪਿੰਡਾ ਜਿਹੜਾ ਉਹਦਾ ਸਰੀਰ ਜਿਵੇਂ ਬਰਫ਼ 'ਚ ਲੱਗ ਗਿਆ ਸੀ ਮੈਂ ਜੱਫਾ ਭਰਿਆ ਉਹਨਾਂ ਨੂੰ ਬਿੱਡ 'ਤੇ ਪਾਇਆ ਬਿੱਡ 'ਤੇ ਪਾਇਆ ਤਾਂ ਚਲੋ ਮੈਨੂੰ ਇਹ ਹੋ ਗਿਆ ਜ਼ਿਆਦਾ ਮੈਂ ਕਿਹਾ ਤੁਹਾਨੂੰ ਮੈਂ ਡਾਕਟਰ ਬੁਲਾ ਮੈਂ ਕਿਹਾ ਮੈਂ ਹੋਸਪਿਟਲ ਲੈ ਜਾਂਦੀ ਹਾਂ ਕਹਿੰਦੇ ਹੋਸਪਿਟਲ ਨਹੀਂ ਘਰੇ ਡਾਕਟਰ ਬੁਲਾ ਲਓ ਮੈਂ ਫੋਨ ਕੀਤਾ ਡਾਕਟਰ ਨੂੰ ਫੈਮਿਲੀ ਡਾਕਟਰ ਸੀ ਸਾਡੇ ਉਹਨਾਂ ਨੂੰ ਘਰੇ ਬੁਲਾ ਲਿਆ ਜਦ ਘਰੇ ਬੁਲਾਇਆ ਡਾਕਟਰ ਸਾਹਿਬ ਮੈਨੂੰ ਕਹਿੰਦੇ ਤੁਸੀਂ ਫਟਾਫਟ ਲੈ ਜਾਓ ਉਹਨਾਂ ਨੂੰ ਹਾਰਟ ਅਟੈਕ ਆਇਆ ਬੇਟਾ ਪੇਪਰ ਦੇਣ ਗਿਆ ਸੀ ਮੈਂ ਇਹਨੂੰ ਫਟਾਫਟ ਕਿਹਾ ਮੈਂ ਕਿਹਾ ਛੱਡ ਦੇ ਪੇਪਰ ਕੋਈ ਨੀ ਪੇਪਰ ਛੱਡ ਦੂ ਮੈਂ ਕਿਹਾ ਫਟਾਫਟ ਘਰੇ ਆ ਜਾ ਪਾਪਾ ਜਾ ਕੇ ਢਿੱਲੇ ਇਕੱਲੇ ਸੀ ਤੁਸੀਂ ਉਸ ਟਾਈਮ ਘਰੇ ਨਹੀਂ ਮੇਰੇ ਮੰਮੀ ਪਾਪਾ ਸੀਗੇ ਨਾਲ ਉਹ ਵੀ ਬਜ਼ੁਰਗ ਨੇ ਮੇਰੇ ਪਾਪਾ ਨੂੰ ਵੀ ਲੱਕਵਾ ਮਾਰਿਆ ਬਾਕੜੀ ਹੋਈ ਹੈ ਤਾਂ ਮੈਂ ਰਮਾ ਸਾਹਿਬ ਦੇ ਭਤੀਜੇ ਨੂੰ ਵੀ ਫੋਨ ਲਾ ਦਿੱਤਾ ਜੋ ਡਾਕਟਰ ਨੇ ਮੈਨੂੰ ਦੱਸਤਾ ਵੀ ਇਹਨਾਂ ਨੂੰ ਅਟੈਕ ਆਇਆ ਤਾਂ ਮੈਂ ਉਹਨਾਂ ਦੇ ਭਤੀਜੇ ਨੂੰ ਫੋਨ ਲਾਤਾ ਉਹਨਾਂ ਦੇ ਭਰਾ ਨੂੰ ਵੀ ਫੋਨ ਲਾਤਾ ਮਾਮਾ ਜੀ ਦਾ ਬੇਟਾ ਸੀ ਆਉਂਦਾ ਜਾਂਦਾ ਸੀਗਾ ਸਾਰਿਆਂ ਨੂੰ ਫੋਨ ਲਾ ਕੇ ਜਦ ਮੈਂ ਬੁਲਾਇਆ ਉਹਨਾਂ ਨੂੰ ਤਾਂ ਬੇਟਾ ਵੀ ਆ ਗਿਆ ਭਤੀਜਾ ਵੀ ਆ ਗਿਆ ਅਸੀਂ ਚੱਕ ਕੇ ਸੁਖਮੀ ਹੋਸਪਿਟਲ ਲੈ ਗਏ ਜਦੋਂ ਉੱਥੇ ਲੈ ਕੇ ਗਏ ਉਹ ਕਹਿੰਦੇ ਕੀ ਹੋ ਗਿਆ ਕੀ ਹੋ ਗਿਆ ਟੈਸਟ ਵਗੈਰਾ ਲਾਗੇ ਕਰਨ ਇਹਨਾਂ ਤੋਂ ਟੈਸਟ ਪੈ ਕੇ ਹੋ ਨਹੀਂ ਰਿਹਾ ਸੀਗਾ ਕਹਿੰਦੇ ਸੀ ਮੇਰਾ ਸਾਹ ਇੱਥੋਂ ਬੰਦ ਹੁੰਦਾ ਜਦੋਂ ਮੈਂ ਪੈਣਾ ਉਹ ਕਹਿੰਦੇ ਵੀ ਇਹਨਾਂ ਨੂੰ ਮੈਡੀਕਲ 'ਚ ਲੈ ਕੇ ਅਟੈਕ ਆਇਆ ਜਦ ਮੈਡੀਕਲ 'ਚ ਲੈ ਕੇ ਉਹਨਾਂ ਨੇ ਟੈਸਟ ਵਗੈਰਾ ਕੀਤੇ ਤਾਂ ਕੁਛ ਨਹੀਂ ਸ਼ੂਗਰ ਜਿਹੜੀ ਸੀ ਉਹ 600 ਹੋ ਗਈ ਸੀ ਕਿਉਂਕਿ ਜਿਹੜੀ ਰਾਤ ਨੂੰ ਰੋਟੀ ਕਹਿੰਦੇ ਮੈਂ ਖਾਣੀ ਗੁੜ ਖਾਂਦੇ ਰਹਿੰਦੇ ਸੀ ਨੋਰਮਲ ਰਹਿੰਦੀ ਸੀ ਸ਼ੂਗਰ ਸ਼ੂਗਰ ਇੰਨੀ ਹੁੰਦੀ ਨਹੀਂ ਸੀ ਕਿਉਂਕਿ ਬਹੁਤ ਪਰਹੇਜ ਰੱਖਦੇ ਸੀ ਮਿੱਠੇ ਦਾ ਵੀ ਉਸ ਦਿਨ ਮੈਨੂੰ ਕਹਿੰਦੇ ਮੈਂ ਰਾਣੇ ਗੁੜ ਲਿਆਂਦਾ ਮੈਨੂੰ ਰੋਟੀ ਨਾਲ ਗੁੜ ਦੇ ਦਿਓ ਮੈਂ ਨਾ ਮੈਂ ਉਹਨਾਂ ਨੂੰ ਜੂਸ ਜਾਸ ਕਰੇਲਿਆਂ ਕਰੂਲਿਆਂ ਦਾ ਦਿੰਦੀ ਰਹਿੰਦੀ ਸੀਗੀ ਤਾਂ ਮੈਂ ਉਸ ਦਿਨ ਕਿਹਾ ਮੈਂ ਕਿਹਾ ਇੰਨਾ ਗੁੜ ਨਾ ਖਾ ਲਓ ਤੁਸੀਂ ਕਹਿੰਦੇ ਨਹੀਂ ਮੈਂ ਬਸ ਇੱਕ ਰੋਟੀ ਗੁੜ ਨਾਲ ਖਾਣੀ ਤੇ ਸਾਨੂੰ ਕੀ ਪਤਾ ਸੀ ਉਹ ਗੁੜ ਨਹੀਂ ਉਹਨਾਂ ਦੀ ਮੌਤ ਆਈ ਹੋਈ ਆ ਇਹ ਗੁੜ ਨਹੀਂ ਲੈ ਕੇ ਆਏ ਆਪਣੀ ਮੌਤ ਹੀ ਖਰੀਦ ਲਿਆ ਆ ਤਾਂ ਜਦੋਂ ਅਸੀਂ ਉੱਥੇ ਮੈਡੀਕਲ 'ਚ ਲੈ ਕੇ ਗਏ ਡਾਕਟਰ ਕਹਿੰਦੇ ਵੀ ਇਹਨਾਂ ਨੂੰ ਇੱਕ ਐਂਬੂਲੈਂਸ 'ਚ ਅਟੈਕ ਆਇਆ ਜਦੋਂ ਉਸ ਸੁਖਮਨੀ ਹੋਸਪਿਟਲ ਤੋਂ ਮੈਡੀਕਲ 'ਚ ਰੈਫਰ ਕੀਤਾ ਨਾ ਉਹਨਾਂ ਨੇ ਲੈ ਕੇ ਜਾ ਰਹੇ ਹਾਂ ਇੱਕ ਅਟੈਕ ਐਂਬੂਲੈਂਸ 'ਚ ਆਇਆ ਬਸ ਦੋ ਅਟੈਕ ਆਏ ਆ ਸ਼ੂਗਰ ਵਾਲੇ ਠੀਕ ਹੈ ਕਿਉਂਕਿ 3:45 'ਤੇ ਉਹਨਾਂ ਦੀ ਡੈਥ ਹੋ ਚੁੱਕੀ ਸੀ ਮੈਨੂੰ ਡਾਕਟਰਾਂ ਨੇ 4 ਵਜੇ ਤੱਕ ਨਹੀਂ ਦੱਸਿਆ ਇਹਨਾਂ ਦੀ ਡੈਥ ਮੈਂ ਡਾਕਟਰ ਨੂੰ ਕਿਹਾ ਵੀ ਜੇ ਨਹੀਂ ਸਮਝ 'ਚ ਆ ਰਿਹਾ ਤੁਹਾਡੇ ਮੈਨੂੰ ਰੈਫਰ ਕਰ ਦਿਓ ਮੈਂ ਲੁਧਿਆਣੇ ਲੈ ਕੇ ਜਾਊਂਗਾ ਉਹ ਫਿਰ ਡਾਕਟਰ ਕਹਿੰਦੇ ਵੀ ਨਹੀਂ ਹੈ ਹੁਣ ਨਹੀਂ ਡੈਡ ਹੋ ਚੁੱਕੀ ਹੈ ਨਹੀਂ ਹੁਣ ਲਿਜਾ ਸਕਦੇ ਇੱਕਦਮ ਵੀਰੇ ਸਾਨੂੰ ਕਿਉਂਕਿ ਸਾਨੂੰ ਆਹ ਤਾਂ ਪਤਾ ਹੀ ਨਹੀਂ ਸੀਗਾ ਕਿ ਇਹ ਤਾਂ ਲੱਗ ਰਿਹਾ ਸੀ ਵੀ ਚਲੋ ਜ਼ਿਆਦਾ ਹੋ ਗਏ ਪਰ ਇਹ ਨਹੀਂ ਸਾਨੂੰ ਸੀਗਾ ਕਿ ਇੱਕਦਮ ਇੱਦਾਂ ਇਹ ਤਾਂ ਕਦੀ ਸੋਚਿਆ ਵੀ ਨਹੀਂ ਸੀਗਾ ਵੀ ਇੱਦਾਂ ਵੀ ਹੋ ਸਕਦਾ ਕਿਉਂਕਿ ਜਿਸ ਟਾਈਮ ਉਹਨਾਂ ਦੀ 2012 'ਚ ਤਬੀਅਤ ਇੰਨੀ ਖਰਾਬ ਸੀ ਇੰਨੀ ਤਬੀਅਤ ਖਰਾਬ ਉਹਨਾਂ ਦਾ ਚਿਹਰਾ ਇੱਕਦਮ ਬਲੈਕ ਸੀ ਮੇਰੇ ਕੋਲ ਅੱਜ ਵੀ ਉਹਨਾਂ ਦੀਆਂ ਫੋਟੋ ਨੇ ਉਸ ਟਾਈਮ ਦੀਆਂ ਤਾਂ ਉਸ ਟਾਈਮ ਸਾਨੂੰ ਲੱਗਦਾ ਸੀ ਕੁਛ ਹੋ ਜਾਊਗਾ ਉਸ ਟਾਈਮ ਕੁਛ ਨਹੀਂ ਹੋਇਆ ਸੀਗਾ ਜਾਂ 2018 'ਚ ਅਧਰੰਗ ਅਟੈਕ ਆਇਆ ਸੀਗਾ ਲੱਤ ਖੜ ਗਈ ਸੀ ਉਸ ਟਾਈਮ ਵੀ ਵਧੀਆ ਰਹੇ ਨੇ ਮੈਂ ਵਧੀਆ ਇਹਨਾਂ ਦੀ ਅਸੀਂ 6 ਮਹੀਨੇ ਉਹਨਾਂ ਦਾ ਟ੍ਰੀਟਮੈਂਟ ਘਰੇ ਬੈਠ ਕੇ ਕੀਤਾ ਜਾ ਕੇ ਮਿੱਤਲ ਹੋਸਪਿਟਲ 'ਚ ਮੋਗੇ ਸੰਧੂ ਹੋਸਪਿਟਲ ਕੋਈ ਹੋਸਪਿਟਲ ਨਹੀਂ ਛੱਡਿਆ ਸੀ ਉਸ ਟਾਈਮ ਲੱਤ ਜਮਾਂ ਬਿਲਕੁਲ ਖੜ ਚੁੱਕੀ ਸੀਗੀ ਉਸ ਟਾਈਮ ਮੈਂ ਬਹੁਤ ਟ੍ਰੀਟਮੈਂਟ ਕਰਾਇਆ ਇਹਨਾਂ ਦਾ ਠੀਕ ਹੈ ਉਸ ਟਾਈਮ ਨਹੀਂ ਸਾਨੂੰ ਇਹ ਲੱਗਿਆ ਵੀ ਵੈਸੇ ਹੀ ਜ਼ਿਆਦਾ ਹੁਣ ਤਾਂ ਸਿਹਤ ਬਹੁਤ ਸੋਹਣੀ ਹੋਈ ਸੀਗੀ ਬਿਲਕੁਲ ਹੁਣ ਤਾਂ ਲੱਗ ਨਹੀਂ ਰਿਹਾ ਸੀਗਾ ਕਿ ਇੱਦਾਂ ਦੀ ਕੋਈ ਪ੍ਰੋਬਲਮ ਆ ਸਕਦੀ ਪ੍ਰੋਗਰਾਮ ਦੇ ਜਿਹੜੇ ਕੰਟੀਨਿਊ ਤੁਹਾਡੇ ਚੱਲ ਰਹੇ ਸੀ ਉਸ ਦਾ ਵੀ ਸ਼ਾਇਦ ਵਧੀਆ ਵੀ ਰਿਹਾ ਸੀ ਅਗਲੇ ਪ੍ਰੋਗਰਾਮ ਸੀ ਨਾ ਹਾਂਜੀ 28 ਤਰੀਕ ਨੂੰ ਅਸੀਂ ਆਸਟ੍ਰੇਲੀਆ ਦੀ ਫਲਾਈਟ ਸੀ ਸਾਡੀ ਜੀ ਤੇ 15 ਮਾਰਚ ਦਾ ਲਾਸਟ ਡੇ ਪ੍ਰੋਗਰਾਮ ਲੱਗ ਕੇ ਆਉਂਦਾ ਸੀਗਾ 18 ਮਾਰਚ ਨੂੰ ਡੈਥ ਹੁੰਦੀ ਹੈ ਕੁਛ ਪਤਾ ਹੀ ਨਹੀਂ ਸੀਗਾ ਸਾਨੂੰ ਯਾਦ ਚੇਤੇ ਨਹੀਂ ਸੀ ਸਾਡੇ ਤੇ ਆ ਜੀ ਵੱਡੀ ਮੁਸੀਬਤ ਆਉਣ ਵਾਲੀ ਆ ਜਾਂ ਕੁਛ ਵੀ ਇਦਾਂ ਦਾ ਹੋਣ ਵਾਲਾ ਸਾਡੇ ਨਾਲ ਜੋ ਕਿ ਹੁਣ ਬਰਦਾਸ਼ਤ ਨਹੀਂ ਹੋ ਰਿਹਾ ਬਿਲਕੁਲ ਠੀਕ ਹੈ ਜੋ ਕਿ ਉਹ ਤਾਂ ਚਲੋ ਜੇ ਆਪਾਂ ਸੋਚੀਏ ਤਾਂ ਕਰਤਾਰ ਰਮਲਾ ਇੱਕ ਉਹ ਸਿੰਗਰ ਆ ਜੋ ਕਿ ਮਰ ਨਹੀਂ ਸਕਦਾ ਉਹ ਅਮਰ ਹੋ ਗਿਆ ਬਿਲਕੁਲ ਜੀ ਠੀਕ ਹੈ ਉਹਨੇ ਅਮਰ ਰਹਿਣਾ ਤੁਹਾਡੇ ਲਈ ਨਹੀਂ ਸਾਰਿਆਂ ਲਈ ਬਹੁਤ ਨਜ਼ਦੀਕੀ ਸੀਗੇ ਜੇ ਕੋਈ ਮਰਿਆ ਤਾਂ ਉਹ ਨਵਜੋਤ ਰਾਣੀ ਮਰੀ ਆ ਜੋ ਕਿ ਅੱਜ ਜਿੰਦਾ ਹੋ ਕੇ ਵੀ ਮੈਨੂੰ ਸਮਝ ਨਹੀਂ ਆ ਰਿਹਾ ਮੇਰੇ ਨਾਲ ਕੀ ਹੋ ਗਿਆ ਜਾਂ ਸਾਡੀ ਲਾਈਫ 'ਚ ਕੀ ਬਣ ਗਿਆ ਠੀਕ ਹੈ ਜੋ ਕਿ ਉਹਨਾਂ ਨਾਲ ਵਧੀਆ ਬਹੁਤ ਹਸੀਨ ਮੈਂ ਪਲ ਬਿਤਾਏ ਆ ਜੋ ਕਿ ਮੈਂ ਬਹੁਤ ਖੁਸ਼ੀਆਂ ਉਹਨਾਂ ਨਾਲ ਮੈਨੂੰ ਮਿਲੀਆਂ ਕਿੰਨਾ ਟਾਈਮ ਤੁਸੀਂ ਉਹਨਾਂ ਨਾਲ ਮੈਂ 8-9 ਸਾਲ ਕੰਮ ਕੀਤਾ 2012 ਤੋਂ ਲੈ ਕੇ ਮੈਂ ਕੰਮ ਉਹਨਾਂ ਨਾਲ ਕੀਤਾ ਜੋ ਕਿ ਰਿਕਾਰਡ ਹੋਇਆ ਸੀ ਮੇਰਾ ਗਾਣਾ ਉਹ 2013 'ਚ ਹੋਇਆ ਸੀ ਆਹ ਮੈਂ 2012 ਦੀ 14 ਮਾਰਚ ਨੂੰ ਰਮਲਾ ਸਾਹਿਬ ਨੂੰ 2:45 'ਤੇ ਉਹਨਾਂ ਨਾਲ ਮੇਰੀ ਪਹਿਲੀ ਮੁਲਾਕਾਤ ਹੋਈ ਸੀ
ठीक है, जो कि दिमाग चो हूँ एकदम फिलहाल कुछ समझ नहीं आ रहा कि होगा की बनेगा। बिल्कुल, उसके दरवाजे जड़े एकदम बंद हो जाते हैं अचानक बंद हो गए थे। बिल्कुल ਤੇ ਜੇ ਉਹਨਾਂ ਦੇ ਪਰਿਵਾਰ ਬਾਰੇ ਵੀ ਉਸ ਦਿਨ ਵੀ ਮੈਂ ਉੱਥੇ ਸੀ ਜਦੋਂ ਉਹਨਾਂ ਦੇ ਡੈਥ ਹੋਈ ਹੈ ਨਾ, ਸੰਸਕਾਰ ਵਗੈਰਾ ਉਹਨਾਂ ਪਰਿਵਾਰ ਵਾਲੇ ਵੀ ਉੱਥੇ ਕਾਫੀ ਆਏ ਸੀ ਉਹਨਾਂ ਦੇ। ਹਾਂਜੀ ਮੇਰੇ ਸ਼ਿਸ਼ਕਾਰ ਤੇ ਆਏ ਸੀ। ਹਾਂਜੀ ਸ਼ਿਸ਼ਕਾਰ ਤੇ ਆ ਗਏ ਸੀਗੇ ਤੇ ਉਸ ਤੋਂ ਬਾਅਦ ਉਹਨਾਂ ਦਾ ਜਿਹੜਾ ਤੁਸੀਂ ਉਹ ਭੋਗ ਰੱਖਿਆ ਹੋਇਆ ਸੀ ਆਪਾਂ ਨੇ ਅੰਤਿਮ ਅਰਦਾਸ ਕਰ। ਹਾਂਜੀ 27 ਤਰੀਕ ਰੱਖੀ ਸੀ। ਉਹ ਤੋਂ ਫਿਰ ਕੋਈ ਪਹੁੰਚ ਸਕਿਆ ਕਿ ਨਹੀਂ? ਨਹੀਂ ਭੋਗ ਤੇ ਕੋਈ ਨਹੀਂ ਆਇਆ, ਸ਼ਿਸ਼ਕਾਰ ਤੇ ਆਏ ਸੀ। ਉਸ ਤੋਂ ਬਾਅਦ ਕੋਈ ਨਹੀਂ ਆਇਆ, ਭੋਗ ਤੇ ਨਹੀਂ ਆਇਆ, ਕੋਈ ਫੁੱਲਾਂ ਤੇ ਨਹੀਂ ਆਇਆ। ਜੋ ਕਿ ਪਹਿਲਾਂ ਕਹਿ ਰਹੇ ਸੀਗੇ, ਮੈਨੂੰ ਪਰਮਜੀਤ ਦੀਦੀ ਨੇ ਪੁੱਛਿਆ ਸੀਗਾ, ਪਰਮਜੀਤ ਸੰਧੂ ਨੇ ਕਿ ਭੋਗ ਕਿੱਦਾਂ ਦਾ, ਮੈਂ ਕਿਹਾ 27 ਤਰੀਕ ਦਾ। ਮੁੰਡੇ ਵੀ ਕਹਿੰਦੇ ਸੀ ਅਸੀਂ ਆਵਾਂਗੇ, ਮਨਜ਼ੂਰੀ ਮਿਲ ਗਈ ਹੈ, ਬਾਅਦ ਵਿੱਚ ਨਹੀਂ ਆਏ, ਪਤਾ ਨਹੀਂ ਕੀ ਪ੍ਰੋਬਲਮ, ਚਲੋ ਉਹਨਾਂ ਨੂੰ ਪਤਾ ਹੈ ਨਾ। ਬਾਅਦ ਵਿੱਚ ਕੋਈ ਨਹੀਂ ਆਇਆ, ਜੋ ਰਸਮਾਂ ਬਾਅਦ ਚ ਕੀਤੀਆਂ ਮੈਂ ਕੀਤੀਆਂ। ਭੋਗ ਵਾਲੇ ਦਿਨ ਵੀ ਮਤਲਬ ਤੁਸੀਂ ਇਕੱਲਿਆਂ ਨੇ ਸਾਰੇ? ਹਾਂਜੀ ਇਕੱਲਿਆਂ ਨੇ ਵੀਰੇ। ਇਹਨਾਂ ਦੇ ਰਮਲਾ ਸਾਹਿਬ ਦੇ ਬ੍ਰਦਰ ਆਏ ਸੀ ਤਿੰਨ, ਮਾਮਾ ਜੀ ਦੇ ਬੇਟੇ ਜੀ, ਤਾਂ ਜਾਂ ਰਮਲਾ ਸਾਹਿਬ ਦਾ ਭਤੀਜਾ ਆਇਆ ਸੀਗਾ ਤੇ ਭਰਜਾਈ ਆਈ ਸੀ ਰਮਲਾ ਸਾਹਿਬ ਦੀ, ਜਾਂ ਕਿ ਬਸ ਮੇਰਾ ਪਰਿਵਾਰ ਸੀ। ਜਦੋਂ ਇਹਨਾਂ ਨੂੰ ਰਮਲਾ ਸਾਹਿਬ ਨੂੰ ਤੁਸੀਂ ਦੱਸ ਰਹੇ ਵੀ ਅਟੈਕ ਹੋਇਆ, ਹਾਂਜੀ, ਉਸ ਟਾਈਮ ਤੁਸੀਂ ਕਿੰਨਾ ਨੂੰ ਫੋਨ ਨਹੀਂ ਕਰਿਆ ਕਿਸੇ ਪਰਿਵਾਰ ਨੂੰ ਜਾਂ ਹੋਰ ਕਿਸੇ ਨੇ? ਤੁਸੀਂ ਦੱਸਿਆ ਵੀ ਭਤੀਜਾ ਨੇ ਉਹਨਾਂ ਨੂੰ ਫੋਨ ਕੀਤਾ? ਉਹ ਆ ਗਏ ਸੀ ਸਾਰੇ। ਮੈਂ ਰਮਲਾ ਸਾਹਿਬ ਦੀ ਇੱਕ ਨੂੰਹ ਸੀਗੀ ਜਿਹੜੀ ਕਿ ਰਮਲਾ ਸਾਹਿਬ ਦੇ ਬੇਟੇ ਨਾਲ ਤਾਂ ਉਹਨਾਂ ਦਾ ਡਾਈਵੋਰਸ ਹੋਇਆ ਹੈ, ਉਹ ਅਲੱਗ ਰਹਿੰਦੇ ਨੇ ਜੀਰਕਪੁਰ, ਉਹਨਾਂ ਨੇ ਵੀ ਮੈਂ ਫੋਨ ਲਾ ਦਿੱਤਾ ਸੀ। ਰਮਲਾ ਸਾਹਿਬ ਦੀ ਪੋਤੀ ਹੈ ਜਿਹੜੀ ਕਿ ਰਮਲਾ ਸਾਹਿਬ ਨੂੰ ਬਹੁਤ ਜ਼ਿਆਦਾ ਮਿਲਦੀ ਵਰਤਦੀ ਸੀ, ਪੋਤੀ ਨਾਲ ਬਹੁਤ ਪਿਆਰ ਸੀ ਰੰਗਾ ਸਾਹਿਬ ਦਾ, ਉਹ ਬਹੁਤ ਸਾਡਾ ਨਾਲ ਉਹਦਾ ਵੀ ਮੇਰੇ ਨਾਲ ਵੀ ਉਹਦਾ ਬਹੁਤ ਪਿਆਰ ਆ, ਉਹ ਆਉਂਦੀ ਜਾਂਦੀ ਆ, ਕਵੀ ਆ ਉਹਦਾ ਨਾਂ। ਤਾਂ ਉਹ ਵੀ ਫਿਰ ਉੱਥੋਂ ਜੀਰਕਪੁਰ ਤੋਂ ਉਸੇ ਟਾਈਮ ਤੁਰ ਪਏ ਸੀਗੇ, ਉਹ ਵੀ ਫਿਰ ਆ ਗਏ ਸੀਗੇ ਰਾਤ ਨੂੰ 8-9 ਵਜੇ ਵਿਚਾਰੇ ਘਰੇ ਪਹੁੰਚ ਗਏ ਸੀ, ਉਸ ਟਾਈਮ ਆ ਗਏ ਸੀ ਸ਼ਿਸ਼ਕਾਰ ਤੇ। ਉਹ ਭੋਗ ਤੱਕ ਮਤਲਬ ਕਿ ਫੁੱਲ ਪਾਏ ਆ ਜਿਸ ਦਿਨ, ਉਸ ਦਿਨ ਵੀ ਉਹ ਨਾਲ ਸੀ ਮੇਰੇ, ਫੁੱਲ ਪਾਉਣ ਤੱਕ ਵੀ ਉਹ ਇੱਥੇ ਰਹੇ ਆ ਮੇਰੇ ਕੋਲ। ਗ੍ਰਹਿਣ ਲੱਗ ਜੇ, ਗ੍ਰਹਿਣ ਦੇ ਵਿੱਚ ਫੁੱਲ ਆ ਜਾਣ ਫਿਰ ਉਹ ਨਹੀਂ ਤਾਰੇ ਜਾਂਦੇ। ਮੈਨੂੰ ਇਹ ਹੋ ਗਿਆ ਵੀ ਚਲੋ ਬਾਬਾ ਫਰੀਦ ਨੂੰ ਬਹੁਤ ਜ਼ਿਆਦਾ ਮੰਨਦੇ ਸੀਗੇ, ਬਾਬਾ ਫਰੀਦ ਹਰ ਸਾਹ ਨਾਲ ਬਾਬਾ ਫਰੀਦ ਨੂੰ ਯਾਦ ਕਰਦੇ ਸੀ, ਤੇ ਮੈਂ ਬਾਬਾ ਫਰੀਦ ਦੀ ਨਗਰੀ ਚ ਫੁੱਲ ਪਾ ਦਾ, ਉਹਦੇ ਨਗਰੀ ਚ ਹੀ ਰਹਿਣ, ਠੀਕ ਹੈ, ਮੇਰੇ ਮਨ ਦੀ ਸੋਚ ਸੀ। ਤੇ ਮੈਂ ਇਸ ਕਰਕੇ ਫਰੀਦਕੋਟ ਦੀ, ਉੱਥੇ ਫੁੱਲ ਸਾਡੇ ਪੈਂਦੇ ਨੇ ਫਰੀਦਕੋਟ, ਉੱਥੇ ਫੁੱਲ ਪਾ ਦਿੱਤੇ ਸੀ ਜੀ। ਤੁਸੀਂ ਉਹਨਾਂ ਨਾਲ 8 ਸਾਲ ਤੋਂ ਤੁਸੀਂ ਦੱਸਿਆ ਵੀ ਗਾ ਰਹੇ ਹੋ, ਹਾਂਜੀ, 8 ਸਾਲ ਦੇ ਵਿੱਚ ਉਹ ਤੁਹਾਨੂੰ ਉਹਨਾਂ ਬਾਰੇ ਕਾਫੀ ਮਤਲਬ ਪਤਾ ਲੱਗ ਗਿਆ ਹੈ ਨਾ, ਉਹਨਾਂ ਦੀ ਲਾਈਫ ਬਾਰੇ। ਉਹ ਫੈਮਿਲੀ ਵਿੱਚ ਕਿੰਨਾ ਕਿੰਨਾ ਨਾਲ ਵਰਤਦੇ ਸੀ ਆਪਣੇ ਵਿੱਚ? ਫੈਮਿਲੀ ਵਿੱਚ ਕਿਸੇ ਨਾਲ ਨਹੀਂ ਉਹਨਾਂ ਦਾ ਸੀ ਕੋਈ ਨਾ, ਉਹਨਾਂ ਦਾ ਫੈਮਿਲੀ ਦਾ ਕੋਈ, ਉਹਨਾਂ ਨੂੰ ਜਦੋਂ 2018 ਚ ਦਰੰਗ ਅਟੈਕ ਆਇਆ ਉਦੋਂ ਵੀ ਕੋਈ ਨਹੀਂ ਆਇਆ, ਪਤਾ ਸਾਰਿਆਂ ਨੂੰ ਸੀਗਾ ਜੀ, ਬੇਟਿਆਂ ਨੂੰ ਵੀ ਪਤਾ ਸੀ, ਪਰਮਜੀਤ ਦੀਦੀ ਨੂੰ ਵੀ ਪਤਾ ਸੀ, ਮੈਂਡੀ ਸੈਂਡੀ ਨੂੰ ਵੀ ਪਤਾ ਸੀ, ਕੋਈ ਉਹਨਾਂ ਦਾ ਨਹੀਂ ਪਤਾ ਲੈਣ ਆਉਂਦਾ ਸੀ। ਕੋਈ ਇੱਕ ਉਹਨਾਂ ਦੀ ਨੂੰਹ ਤੋਂ ਸਿਵਾ ਜਾਂ ਉਹਨਾਂ ਦੀ ਪੋਤੀ ਤੋਂ ਸਿਵਾ ਕੋਈ ਵੀ ਉਹਨਾਂ ਦਾ ਪਤਾ ਲੈਣ ਨਹੀਂ ਆਉਂਦਾ ਸੀ, ਕੋਈ ਆਉਂਦਾ ਜਾਂਦਾ ਨਹੀਂ ਸੀ ਉਹਨਾਂ ਦੇ ਕੋਲ। ਮਤਲਬ ਉਹਨਾਂ ਜਿਹੜੀ ਨੂੰਹ ਵੀ ਉਹਨਾਂ ਤੋਂ ਅਲੱਗ ਰਹਿੰਦੀ ਕਰਕੇ ਉਹ ਸ਼ਾਇਦ ਤੁਹਾਡੇ ਨਾਲ, ਹਾਂਜੀ, ਉਹ ਰਮਲਾ ਸਾਹਿਬ ਨਾਲ ਜ਼ਿਆਦਾ ਅਟੈਚ, ਮੇਰੇ ਨਾਲ ਵੀ ਅਟੈਚ ਜ਼ਿਆਦਾ, ਤਾਂ ਉਹ ਆਉਂਦੇ ਜਾਂਦੇ ਸੀ, ਹੋਰ ਇਹਨਾਂ ਦੀ ਫੈਮਿਲੀ ਦਾ ਕੋਈ ਨਹੀਂ ਆਉਂਦਾ ਜਾਂਦਾ ਸੀ, ਕੋਈ ਉਹਨਾਂ ਨੂੰ ਪੁੱਛਦਾ ਨਹੀਂ ਸੀਗਾ ਵੀ ਕਿਵੇਂ ਰਹਿਣਾ ਹੈ ਤੂੰ ਜਾਂ ਕੀ ਤਕਲੀਫ ਆ ਤੈਨੂੰ, ਕੋਈ ਪੁੱਛਦਾ ਨਹੀਂ ਸੀ ਜੀ। ਉਹਨਾਂ ਦੀਆਂ ਬੇਟੀਆਂ ਵੀ ਨਹੀਂ ਆਉਂਦੀਆਂ ਸੀ? ਨਾ ਜੀ, ਕੋਈ ਨਹੀਂ ਆਉਂਦਾ ਸੀ। ਦੋ ਬੇਟੇ ਉਹਨਾਂ ਦੇ? ਦੋ ਬੇਟੇ ਆ ਜੀ, ਪਹਿਲੀ ਵਾਈਫ ਚੋਂ ਦੋ, ਦੂਸਰੀ ਵਾਈਫ ਚੋਂ ਦੋ ਬੇਟੀਆਂ। ਮਤਲਬ ਉਦੋਂ ਉਹਨਾਂ ਤੋਂ ਪਹਿਲਾਂ ਵੀ ਉਹਨਾਂ ਦਾ ਕੋਈ ਨਹੀਂ ਆਉਂਦਾ ਸੀ? ਨਾ ਜੀ, ਮੈਂ 8-9 ਸਾਲ ਦੇ ਵਿੱਚ ਨਹੀਂ ਕੋਈ ਦੇਖਿਆ ਜੀ। ਜਦ ਮੈਂ 2012 'ਚ ਰਮਲਾ ਸਾਹਿਬ ਨੂੰ ਮਿਲੀ ਸੀ, ਉਸ ਟਾਈਮ ਵੀ ਫਲੈਟ 'ਚ ਰਹਿੰਦੇ ਸੀ, ਲੁਧਿਆਣੇ ਇਕੱਲੇ ਰਹਿੰਦੇ ਸੀ, ਇਕੱਲੇ, ਕੋਈ ਰੋਟੀ ਪਾਣੀ ਦਾ ਵੀ ਬਹੁਤ ਔਖਾ ਸੀ, ਇਸ ਕਰਕੇ ਮੈਂ ਡੇਲੀ ਅਪ ਡਾਊਨ ਕਰਨਾ ਮੈਨੂੰ ਔਖਾ ਸੀ, ਲੁਧਿਆਣੇ ਜਾਣਾ ਜਾਂ ਮੈਂ ਵੀ ਬੱਚੇ ਛੱਡ ਕੇ ਜਾਣਾ ਹੁੰਦਾ ਸੀ ਨਾ, ਤੇ ਮੈਂ ਸੋਚਿਆ ਵੀ ਬਿਲਕੁਲ ਉਹਨਾਂ ਦੀ ਸਿਹਤ ਬਹੁਤ ਵੀਕ ਹੋ ਚੁੱਕੀ ਸੀ, ਤਾਂ ਮੈਂ ਇਹ ਸੋਚਿਆ ਵੀ ਮੈਂ ਇਹਨਾਂ ਨੂੰ ਦੇਖਭਾਲ ਦੀ ਜ਼ਰੂਰਤ ਹੈ, ਮੈਂ ਉਹਨਾਂ ਨੂੰ ਕਿਹਾ ਮੇਰੀ ਫੈਮਿਲੀ 'ਚ ਰਹਿ ਲਓ ਆ ਕੇ ਤੁਸੀਂ, ਨਾਲੇ ਤੁਹਾਡੀ ਦੇਖਭਾਲ ਕਰ ਲਉਂਗੀ ਮੈਂ, ਚਲੋ ਨਾਲੇ ਮੈਨੂੰ ਥੋੜ੍ਹਾ ਜਿਹਾ ਸੌਖਾ ਹੋ ਜੂਗਾ, ਮੈਂ ਘਰ ਉਸ ਟਾਈਮ ਆਪਣੇ ਘਰ ਹੀ ਕੰਮ ਕਰਦੀ ਸੀ ਬੁਟੀਕ ਦਾ, ਤਾਂ ਜਾਂ ਹੈਂਡਵਰਕ ਕਢਾਈ ਦਾ, ਮੈਂ ਆਪਣੇ ਘਰ 'ਚ ਹੀ ਕੰਮ ਕਰਦੀ, ਫਿਰ ਮੈਨੂੰ ਡੇਲੀ ਆਉਣਾ ਜਾਣਾ ਬਹੁਤ ਔਖਾ ਲੱਗ ਰਿਹਾ ਸੀ, ਫਿਰ ਮੇਰਾ ਮਾਮਾ ਸਾਹਿਬ ਮੈਂ ਹੀ ਲੈ ਕੇ ਆਈ ਸੀ ਆਪਣੇ ਕੋਲ ਰੱਖ ਲਿਆ ਸੀ। ਮਾਮੇ ਦੇ ਬੇਟੇ
ਵੀ ਆਉਂਦੇ ਜਾਂਦੇ ਗੁਰਬਚਨ ਵੀਰਾ ਉਹਨਾਂ ਦੇ ਮਾਮਾ ਜੀ ਦਾ ਬੇਟਾ ਉਹਨਾਂ ਨਾਲ ਉਹ ਆਉਂਦੇ ਜਾਂਦੇ ਆ ਉਹਨਾਂ ਦਾ ਭਤੀਜਾ ਸੁਖਚੈਨ ਜੋ ਕਿ ਸਾਡੇ ਨਾਲ ਹੀ ਰਹਿੰਦਾ ਗੱਡੀ ਉਹ ਚਲਾਉਂਦਾ ਸੀ ਰੰਗਲਾ ਸਾਹਿਬ ਤੇ ਉਹ ਵੀ ਆਉਂਦਾ ਜਾਂਦਾ ਤੇ ਉਹਨਾਂ ਦੀ ਨੂੰਹ ਆ ਉਹਨਾਂ ਦੀ ਪੋਤੀ ਆ ਉਹ ਆਉਂਦੇ ਜਾਂਦੇ ਜਿੱਦਾਂ ਉਹ ਪ੍ਰੋਗਰਾਮ ਲਾਉਂਦੇ ਸੀਗੇ ਤੁਹਾਡੀ ਜਿਹੜੀ ਹੋਰ ਕੋਈ ਇਨਕਮ ਤਾਂ ਹੋਣੀ ਨਹੀਂ ਉਸ ਤੋਂ ਬਾਅਦ ਉਹਨਾਂ ਦੇ ਪ੍ਰੋਗਰਾਮਾਂ ਵਗੈਰਾ ਤੋਂ ਜਾਂ ਹਨਾ ਹਾਂਜੀ ਮੇਰੀ ਬੇਟੀ ਬਾਹਰ ਸੀਗੀ ਅੱਛਾ ਤੁਹਾਡੀ ਬੇਟੀ ਹਾਂਜੀ ਬਾਹਰ ਸੀਗੀ ਤੇ ਉਹ ਆਈ ਹੋਈ ਸੀ ਉਸ ਦਿਨ ਉਹਨੂੰ ਲੈਣ ਹੀ ਜਾਣਾ ਸੀ ਜਿਸ ਦਿਨ ਰਮਲਾ ਸਾਹਿਬ ਦੀ ਡੈਥ ਹੋਈ ਆ ਉਸ ਦਿਨ ਉਹਨੂੰ ਲੈਣ ਹੀ ਜਾਣਾ ਸੀਗਾ ਅਸੀਂ ਉਹਨੂੰ ਰਮਲਾ ਸਾਹਿਬ ਕਹਿੰਦੇ ਤੂੰ ਚੰਡੀਗੜ੍ਹ ਦੀ ਫਲਾਈਟ ਕਰਾ ਲਾ ਤੈਨੂੰ 4 ਵਜੇ ਕਿ ਅਸੀਂ 4 ਵਜੇ ਤੁਰ ਪਾਂਗੇ ਲੈਣ ਵਾਸਤੇ ਮਤਲਬ ਜਿੱਦੇ ਡੈਥ ਹੁੰਦੀ ਉਸ ਦਿਨ ਉਹ ਤੁਰੀ ਹੋਈ ਸੀ ਫਿਰ ਉਹ ਆਪੇ ਆ ਗਈ ਸੀ ਉਸ ਤਾਂ ਉਹਨੂੰ ਨਹੀਂ ਪਤਾ ਸੀਗਾ ਵੀ ਪਾਪਾ ਨੂੰ ਇਹ ਪ੍ਰੋਬਲਮ ਆ ਗਈ ਫਿਰ ਅਸੀਂ ਸੁਖਚੈਨ ਨੂੰ ਭੇਜਿਆ ਰਮਲਾ ਸਾਹਿਬ ਦੇ ਭਤੀਜੇ ਨੂੰ ਵੀ ਤੂੰ ਲਿਆ ਬਿਠਾ ਕੇ ਫਿਰ ਇੱਥੇ ਫਰੀਦਕੋਟ ਆ ਕੇ ਉਹਨੂੰ ਦੱਸਿਆ ਵੀ ਉਹਨਾਂ ਨੂੰ ਮੈਂ ਕਿਹਾ ਸੀ ਦੱਸੀ ਨਾ ਵੀ ਇਹ ਪ੍ਰੋਬਲਮ ਆ ਗਈ ਫਿਰ ਫਰੀਦਕੋਟ ਆ ਕੇ ਉਹਨਾਂ ਨੂੰ ਪਤਾ ਲੱਗਾ ਬੇਟੀ ਨੂੰ ਵੀ ਪਾਪਾ ਨੂੰ ਆ ਪ੍ਰੋਬਲਮ ਆ ਗਈ ਜਾਂ ਕੀ ਬਣ ਗਿਆ ਸਾਡੇ ਨਾਲ ਮਤਲਬ ਸੋਚਿਆ ਕੁਝ ਹੋਰ ਹੁੰਦਾ ਕਿ ਹਾਂਜੀ ਤੁਸੀਂ ਤਾਂ ਉਹਨੂੰ ਲੈਣ ਜਾ ਰਹੇ ਸੀਗੇ ਹਾਂਜੀ ਪਰ ਸਮੇਂ ਨੇ ਐਸਾ ਦਿਖਾਇਆ ਕਿ ਉਹ ਖੁਦਾ ਹੀ ਉਹਨੂੰ ਆ ਕੇ ਪਤਾ ਨਹੀਂ ਵੀਰੇ ਬੇਟੀ ਨੂੰ 10 ਦਿਨ ਪਹਿਲਾਂ ਹੀ ਸੱਦਣ ਲੱਗ ਗਏ ਸੀ ਕਹਿੰਦੇ ਸੀ ਕਿ ਤੂੰ ਗਗਨ ਆ ਜਾ ਇਹ ਕਰੋਨਾ ਵਾਇਰਸ ਦਾ ਜ਼ਿਆਦਾ ਹੋਇਆ ਪਿਆ ਤੂੰ ਆ ਜਾ ਉਹ ਕਹਿੰਦੀ ਪਾਪਾ ਜੀ ਇੱਧਰ ਨਹੀਂ ਸਾਡੇ ਵਾਲੇ ਪਾਸੇ ਨਹੀਂ ਆਇਆ ਉਹ ਕਹਿੰਦੇ ਨਹੀਂ ਤੂੰ ਫਿਰ ਵੀ ਆ ਜਾ ਉਹ ਕਹਿੰਦੀ ਠੀਕ ਹੈ ਪਾਪਾ ਜੀ ਉਸ ਦਿਨ ਉਹ ਤੁਰੀ ਹੋਈ ਸੀ ਉਸ ਦਿਨ ਉਹਨੂੰ 4 ਵਜੇ ਸੀ ਤੁਰਨਾ ਸੀ ਲੈਣ ਵਾਸਤੇ ਜੇ ਆਪਾਂ ਗੱਲ ਕਰੀਏ ਤੇ ਮਤਲਬ ਜਿਹੜਾ ਹੁਣ ਤੁਹਾਡਾ ਗੁਜ਼ਾਰਾ ਕਰੋ ਕਿਵੇਂ ਚੱਲਦਾ ਉਹਨਾਂ ਤੋਂ ਬਾਅਦ ਗੁਜ਼ਾਰਾ ਤਾਂ ਦੇਖੋ ਵੀਰੇ ਇਹਨਾਂ ਦੇ ਫਿਲਹਾਲ ਤਾਂ ਕੁਛ ਨਹੀਂ ਸਮਝ ਨਹੀਂ ਆ ਰਿਹਾ ਬੇਟੀ ਵੀ ਘਰੇ ਬੈਠ ਗਈ ਉਹ ਗਈ ਨਹੀਂ ਹਜੇ ਬਾਹਰ ਨਹੀਂ ਗਈ ਨਹੀਂ ਕਰੋਨਾ ਵਾਇਰਸ ਦਾ ਕਰਕੇ ਫਲੈਟ ਬੰਦ ਸੀ ਜੀ ਉਹ ਵੀ ਘਰੇ ਬੈਠ ਗਈ ਫਿਲਹਾਲ ਤਾਂ ਹਜੇ ਇੱਕ ਵਾਰੀ ਅਪਸੈਟ ਹੋ ਗਿਆ ਸਾਰਾ ਕੁਛ ਕਿਉਂਕਿ ਚੱਲਦੀ ਗੱਡੀ ਇੱਕ ਵਾਰੀ ਮੇਨ ਡਰਾਈਵਰ ਹੀ ਕੁਛ ਹੋ ਜਾਵੇ ਤੇ ਫਿਰ ਸਾਰੀ ਗੱਡੀ ਰੁਕ ਜਾਂਦੀ ਹੈ ਤੁਸੀਂ ਅੱਗੇ ਦਾ ਕੀ ਸੋਚਿਆ ਹੁਣ ਅੱਗੇ ਕੀ ਕਰੋਗੇ ਤੁਸੀਂ ਕਿ ਉਹਨਾਂ ਦੀਆਂ ਯਾਦਾਂ ਦੇ ਸਹਾਰੇ ਸਾਰੀ ਉਮਰ ਕੱਢਣੀ ਤੇ ਇਸ ਗਾਇਕੀ ਲੈਣ ਨੂੰ ਜਿੰਦਾ ਰੱਖੋਗੇ ਫਿਲਹਾਲ ਤਾਂ ਹਜੇ ਕੁਛ ਨਹੀਂ ਸੋਚਿਆ ਜੀ ਕੁਛ ਸੋਚਿਆ ਅੱਗੇ ਦੇਖੋ ਕੁਛ ਉਭਰਾਂਗੇ ਥੋੜ੍ਹੇ ਜਿਹੇ ਦਰਦ ਚੋਂ ਬਾਹਰ ਤੋਂ ਫਿਰ ਹਾਂਜੀ ਫਿਰ ਦੇਖਦੇ ਹਾਂ ਜਾਂ ਕੀ ਕਰਨਾ ਲਾਈਫ 'ਚ ਅੱਗੇ ਕਿਉਂਕਿ ਜੇ ਪਿੱਛੇ ਸੋਚੀਏ ਤਾਂ ਪਿੱਛੇ ਬੱਚੇ ਵੀ ਨੇ ਹੈਨਾ ਕਿਉਂਕਿ ਬੱਚਿਆਂ ਬਾਰੇ ਵੀ ਸੋਚਣਾ ਪੈਣਾ ਮੈਂ ਬਹੁਤ ਇੱਕ ਉਸ ਰਸਤੇ 'ਚ ਖੜ ਗਈ ਆ ਕੇ ਜਿੱਥੇ ਸਮਝਣਾ ਬਹੁਤ ਮੁਸ਼ਕਲ ਹੋਇਆ ਪਿਆ ਕਿਹੜੇ ਪਾਸੇ ਨੂੰ ਲਾਈਨ ਕਿਹੜੀ ਪਾਸੇ ਮੈਂ ਜਾਵਾਂ ਕਿਉਂਕਿ ਤੁਸੀਂ ਉਹਨਾਂ ਨਾਲ ਵੈਸੇ ਤਾਂ ਸਾਰੇ ਪਰਿਵਾਰ ਨਾਲ ਹੀ ਉਹਨਾਂ ਦਾ ਪ੍ਰੇਮ ਸੀ ਜਿਹੜੇ ਕੋਲੇ ਰਹਿੰਦੇ ਹੁੰਦੇ ਆ ਤੇ ਆਪਾਂ ਨੂੰ ਹਰ ਇੱਕ ਥਾਂ ਮਤਲਬ ਉਹ ਮੌਜੂਦ ਦਿਸਦੇ ਹੈ ਨਾ ਯਾਦਾਂ ਜੁੜੀਆਂ ਜੀ ਹਰ ਇੱਕ ਕਮਰੇ 'ਚ ਯਾਦ ਜੁੜੀ ਆ ਹਰ ਇੱਕ ਹਰ ਜਗ੍ਹਾ 'ਤੇ ਉਹਨਾਂ ਦੀ ਯਾਦ ਜੁੜੀ ਆ ਜੋ ਕਿ ਅੰਦਰ ਵੜਦੇ ਆ ਤਾਂ ਵੀ ਯਾਦ ਆਉਂਦੀ ਆ ਬਾਹਰ ਆਉਂਦੇ ਤਾਂ ਵੀ ਯਾਦ ਆਉਂਦੀ ਆ ਠੀਕ ਹੈ ਬਹੁਤ ਔਖਾ ਹੋ ਰਿਹਾ ਇਸ ਟਾਈਮ ਉਹਨਾਂ ਦੀ ਯਾਦ ਨੂੰ ਮਤਲਬ ਜੇ ਆਪਾਂ ਕਰੀਏ ਵੀ ਜਿਵੇਂ ਮਾਲਕ ਸਾਹਿਬ ਦੇ ਵਾਸਤੇ ਜਗ੍ਹਾ ਬਣੀਆਂ ਹੋਈਆਂ ਜਾਂ ਮੇਲੇ ਲੱਗਦੇ ਜਾਂ ਕੁਛ ਇੱਦਾਂ ਦਾ ਤੁਸੀਂ ਉਹਨਾਂ ਦੀ ਯਾਦ ਨੂੰ ਸੰਭਾਲਣ ਵਾਸਤੇ ਕੁਛ ਇੱਦਾਂ ਦਾ ਕੁਛ ਸੋਚਿਆ ਹਾਂ ਵੀਰੇ ਮੈਂ ਉਹਨਾਂ ਦੀ ਮੂਰਤੀ ਬਣਨੀ ਦੇਤੀ ਹੈ ਮੈਂ ਜੀ ਜੋ ਕਿ ਮੂਰਤੀ ਉਹਨਾਂ ਦੀ ਮੈਂ ਪੈਰ ਦੀ ਜੁੱਤੀ ਤੋਂ ਲੈ ਕੇ ਤੁਰਲੇ ਤੱਕ ਬਣਾਈ ਹੋਈ ਹੈ ਜੀ ਤੇ ਉਹ ਮੈਂ ਸੋਚ ਰਹੀ ਹਾਂ ਡੀਸੀ ਸਾਹਿਬ ਤੋਂ ਮਨਜ਼ੂਰੀ ਲੈ ਕੇ ਕਿਸੇ ਚੌਂਕ 'ਚ ਫਰੀਦਕੋਟ 'ਚ ਲਵਾਈ ਜਾਵੇ ਕਿਉਂਕਿ ਫਰੀਦਕੋਟ ਦੀ ਉਹਨਾਂ ਨੇ ਫਰੀਦਕੋਟ ਦਾ ਨਾਮ ਰੋਸ਼ਨ ਕੀਤਾ ਹੈ ਫਰੀਦਕੋਟ ਦੀ ਉਹ ਮਹਾਨ ਹਸਤੀ ਹੈ ਜਿਨ੍ਹਾਂ ਨੇ ਸਾਰਾ ਕਲਚਰ ਆਪਣਾ ਜਿੰਦਾ ਰੱਖਿਆ ਹੈ ਨਾ ਦੇਸ਼ਾਂ ਵਿਦੇਸ਼ਾਂ 'ਚ ਵੀ ਉਹਨਾਂ ਨੇ ਮੱਲਾਂ ਮਾਰੀਆਂ ਰਾਜੇ ਸੀਗੇ ਉਹਨਾਂ ਨੇ ਰਾਜ ਕੀਤਾ ਦੁਨੀਆਂ 'ਤੇ ਠੀਕ ਹੈ ਬਹੁਤ ਆਡੀਅੰਸ ਨੇ ਰਮਲਾ ਸਾਹਿਬ ਨੂੰ ਪਿਆਰ ਕੀਤਾ ਤਾਂ ਮੈਨੂੰ ਲੱਗਦਾ ਡੀਸੀ ਸਾਹਿਬ ਨੂੰ ਮਨਜ਼ੂਰੀ ਦੇ ਦੇਣੀ ਚਾਹੀਦੀ ਹੈ ਬਾਈ ਚਾਂਸ ਜੇ ਕਿਸੇ ਟਾਈਮ ਹੱਦ 'ਤੇ ਆ ਕੇ ਨਹੀਂ ਵੀ ਆਪਾਂ ਨੂੰ ਕੋਈ ਇੱਦਾਂ ਦੀ ਮਨਜ਼ੂਰੀ ਮਿਲਦੀ ਤਾਂ ਫਿਰ ਕੋਸ਼ਿਸ਼ ਆ ਮੇਰੀ ਕਿ ਕਿਤੇ ਅਲੱਗ ਜਗ੍ਹਾ ਲੈ ਕੇ ਉਹਨਾਂ ਦੀ ਮੈਂ ਮੂਰਤੀ ਉੱਥੇ ਵਿਰਾਜਮਾਨ ਕਰਾਂਗੇ ਜਾਂ ਉਹਨਾਂ ਨੂੰ ਹਰ ਸਾਲ ਸ਼ਰਧਾਂਜਲੀ ਭੇਟ ਕਰਿਆ ਕਰਾਂਗੇ ਬਿਲਕੁਲ ਜੀ ਬਹੁਤ ਵੱਡਾ ਜਿਹੜਾ ਅਸੀਂ ਦੇਖ ਸਕਦੇ ਹਾਂ ਕਿ ਤੁਹਾਡੇ ਨਾਲ ਆਉਣਾ ਵਾਪਰਿਆ ਨਾ ਜਿਹੜਾ ਕਦੇ ਵੀ ਮਤਲਬ ਤੁਸੀਂ ਭੁੱਲ ਨਹੀਂ ਸਕਦੇ ਨਹੀਂ ਭੁੱਲ ਸਕਦੇ ਪਰ ਫਿਰ ਵੀ ਜਿਹੜਾ ਖੇਤਰ ਆਪਣਾ ਜਾਂ ਕੋਈ ਕੰਮ ਕਾਰ ਹੁੰਦਾ ਉਹਨੂੰ ਆਪਾਂ ਜਾਰੀ ਰੱਖਣ ਵਾਸਤੇ ਆਪਾਂ ਨੂੰ ਕੁਛ ਨਾ ਕੁਛ ਤਾਂ ਕਰਨਾ ਪੈਂਦਾ ਘਰ ਬੈਠ ਕੇ ਔਖਾ ਹੋ ਜਾਂਦਾ ਕੰਮ ਤੇ ਤੁਹਾਨੂੰ ਵੀ ਇੱਦਾਂ ਦਾ ਸਾਹਮਣਾ ਕਰਨਾ ਪੈਂਦਾ ਹੁੰਦਾ ਮੁਸ਼ਕਲਾਂ ਦਾ ਜਿਵੇਂ ਮਤਲਬ ਰਮਲਾ ਸਾਹਿਬ ਇਸ ਟਾਈਮ ਆਪਣੇ ਨਾਲ ਸਰੀਰਕ ਤੌਰ 'ਤੇ ਤਾਂ ਹੈ ਨਹੀਂ ਪਰ ਹੈ ਤਾਂ ਆਪਣੇ ਵਿੱਚ ਮੌਜੂਦ ਹੈ ਨਾ ਅਤੇ ਕਿਸੇ ਵੱਲੋਂ ਕਲਾਕਾਰਾਂ ਵੱਲੋਂ ਜਿਵੇਂ ਹੁੰਦਾ ਵੀ ਯਾਰ ਹੁਣ ਰਾਣੀ ਜੀ ਫਰੀ ਨੇ ਆਪਾਂ ਪੁੱਛ ਲੈਂਦੇ ਇਹਨਾਂ ਨੂੰ ਗੱਲ ਸਾਡੇ ਨਾਲ ਬਹੁਤ ਵੀਰੇ ਕਿਉਂਕਿ ਇਹ ਆਡੀਅੰਸ ਇੱਦਾਂ ਦੀ ਕਈ ਵਾਰੀ ਲੋਕ ਇੱਦਾਂ ਦੇ ਹੁੰਦੇ ਨੇ ਸਾਡੀ ਸਿੰਗਰ ਲਾਈਨ 'ਚ ਵੀ ਤਾਂ ਮੌਕਾ ਤੇ ਆ ਜਾਂਦਾ ਕਿ
ਕਿਸੇ ਦਾ ਸੈੱਟ ਟੁੱਟਿਆ ਜੀ ਚਲੋ ਆਪਾਂ ਤਿਆਰੀ ਕਰਦੇ ਹਾਂ ਤਾਂ ਪਰ ਮੈਂ ਇੱਦਾਂ ਨਹੀਂ ਸੋਚਿਆ ਮੈਂ ਕਿਸੇ ਨਾਲ ਜੇ ਕਿਸੇ ਮੋੜ 'ਤੇ ਮੈਨੂੰ ਗਾਉਣਾ ਵੀ ਪਿਆ ਤਾਂ ਮੈਂ ਕੋਸ਼ਿਸ਼ ਕਰੂੰਗੀ ਸੋਲੋ ਵੀ ਕੋਸ਼ਿਸ਼ ਕਿਉਂਕਿ ਇੱਕ ਦੁਗਾਣਾ ਗਾਇਕੀ 'ਚੋਂ ਸੋਲੋ ਗਾਇਕੀ 'ਚ ਆਉਣਾ ਬਹੁਤ ਬਹੁਤ ਹੀ ਔਖਾ ਜੀ ਬਹੁਤ ਮੁਸ਼ਕਲ ਆ ਬਹੁਤ ਮਿਹਨਤਾਂ ਕਰਨੀਆਂ ਪੈਂਦੀਆਂ ਅਤੇ ਮਤਲਬ ਕਿ ਵੀ ਕਿਸੇ ਨਾਲ ਗਾਣਾ ਨਹੀਂ ਹੈਗਾ ਮੈਂ ਕਿਸੇ ਨਾਲ ਜੋੜੀ ਨਹੀਂ ਮੈਂ ਬਣਾਉਂਦੀ ਹਾਂ ਆਉਣ ਵਾਲੇ ਸਮੇਂ 'ਚ ਜੇ ਆਪਾਂ ਸੋਚੀਏ ਵੀ ਤੁਸੀਂ ਡਿਊਟ ਨਹੀਂ ਗਾਓਗੇ ਨਹੀਂ ਡਿਊਟ ਨਹੀਂ ਮੈਂ ਗਾਉਂਦੀ ਕਿਸੇ ਨਾਲ ਕਿਉਂਕਿ ਇੱਕ ਐਡੇ ਮਹਾਨ ਬੰਦੇ ਨਾਲ ਐਡੇ ਸੁਪਰ ਸਟਾਰ ਬੰਦੇ ਨਾਲ ਗਾ ਕੇ ਅਤੇ ਮੈਂ ਐਵੇਂ ਵਾਜਾ ਤੁਰੀ ਫਿਰ ਉਹਨਾਂ ਦੀ ਮਿੱਟੀ ਪਲੀਤ ਕਰਨ ਵਾਲੀ ਗੱਲ ਆ ਉਹ ਨਹੀਂ ਕੰਮ ਕਰੂੰਗੀ ਉਹਨਾਂ ਦੇ ਕੋਈ ਮਤਲਬ ਸ਼ਾਗਿਰਦ ਵੀ ਸੀਗੇ ਰੌਲਾ ਸਾਹਿਬ ਦੇ ਸ਼ਾਗਿਰਦ ਹਾਂਜੀ ਉਹਨਾਂ ਦਾ ਜੋ ਕਿ ਜਿਹਨੂੰ ਇੱਕ ਮੁੰਡਾ ਸੀਗਾ ਹਰਭਜਨ ਚੌਧਰਪੁਰੀਆ ਗੁਰਦਾਸਪੁਰ ਇਲਾਕੇ 'ਚ ਉਹਨਾਂ ਨੂੰ ਆਪਣਾ ਉਹ ਇਕੱਲਾ ਸ਼ਾਗਿਰਦ ਨਹੀਂ ਆਪਣਾ ਪੁੱਤਰ ਵੀ ਸਮਝਦੇ ਆ ਠੀਕ ਹੈ ਅਤੇ ਉਹਨਾਂ ਨੇ ਬਹੁਤ ਇਸ ਟਾਈਮ ਮੇਰੀ ਮਦਦ ਵੀ ਕਰ ਰਹੇ ਨੇ ਬਕਾਇਦਾ ਉਹਨਾਂ ਨੇ ਰਮਲਾ ਸਾਹਿਬ ਨਾਲ ਰਸਮ ਕੀਤੀ ਸੀਗੀ ਪੱਗ ਦੇ ਕੇ ਮੁੰਦਰੀ ਪਾ ਕੇ ਬਕਾਇਦਾ ਸਾਰੇ ਪਿੰਡ ਵਿੱਚ ਉਹਨਾਂ ਨੇ ਸ਼ੋਅ ਕਰਵਾ ਕੇ ਫਿਰ ਉਹਨਾਂ ਨੇ ਰਸਮ ਕੀਤੀ ਸੀ ਅਤੇ ਉਹ ਮੇਰੀ ਬਹੁਤ ਇਸ ਟਾਈਮ ਹੈਲਪ ਮੇਰੀ ਬਹੁਤ ਮਦਦ ਕਰ ਰਹੇ ਨੇ ਉਹ ਮਤਲਬ ਤੁਹਾਡੀ ਹੈਲਪ ਵੀ ਕਰ ਰਹੇ ਹਾਂਜੀ ਬਹੁਤ ਵਧੀਆ ਗੱਲ ਹੈ ਜਿਹੜੇ ਉਹਨਾਂ ਦੇ ਜਾਣ ਤੋਂ ਬਾਅਦ ਵੀ ਤੁਹਾਨੂੰ ਸਪੋਰਟ ਕਰ ਰਹੇ ਨਹੀਂ ਬਹੁਤ ਸਪੋਰਟ ਕਰ ਨਹੀਂ ਤਾਂ ਇਹ ਹੁੰਦਾ ਵੀ ਯਾਰ ਆਪਣਾ ਤਾਂ ਪਿਆਰਾ ਏਜੰਸੀ ਜਾਂ ਆਪਣੇ ਉਸਤਾਦ ਜੀ ਤਾਂ ਰਮਲਾ ਸਾਹਿਬ ਸੀ ਹੁਣ ਇਹਨਾਂ ਤੱਕ ਕੀ ਗਿਆ ਹੈ ਨਾ ਹਾਂਜੀ ਜੇ ਆਪਾਂ ਉਹਨਾਂ ਦੀ ਗੱਲ ਕਰੀਏ ਉਹਨਾਂ ਦੇ ਦੂਜੇ ਪਰਿਵਾਰ ਦੀ ਉਹਨਾਂ ਦਾ ਹੁਣ ਤੁਹਾਡੇ ਨਾਲ ਕਿਵੇਂ ਰਿਐਕਸ਼ਨ ਕੀ ਹੈ ਵੀਰੇ ਦੇਖੋ ਮੈਂ ਤਾਂ ਉਹਨਾਂ ਨੂੰ ਇਹ ਗੱਲ ਕਹੀ ਹੋਈ ਹੈ ਕਾਫੀ ਕੋਈ ਕਈ ਵਾਰੀ ਗੱਲ ਹੋ ਵੀ ਜਾਂਦੀ ਹੈ ਮੈਂ ਉਹਨਾਂ ਨੂੰ ਕਿਹਾ ਵੀ ਨਾ ਮੈਨੂੰ ਕੋਈ ਤੁਹਾਡੇ ਨਾਲ ਪ੍ਰੋਬਲਮ ਹੈ ਨਾ ਤੁਹਾਨੂੰ ਹੋਣੀ ਚਾਹੀਦੀ ਮੇਰੀ ਠੀਕ ਹੈ ਜੋ ਫਰਜ਼ ਤੁਸੀਂ ਨਹੀਂ ਨਿਭਾ ਸਕੇ ਉਹ ਮੈਂ ਨਿਭਾਇਆ ਮੈਂ ਉਹਨਾਂ ਦੀ ਸੇਵਾ 9 ਸਾਲ ਹੋ ਗਏ ਕਰਦੀ ਹਾਂ ਠੀਕ ਹੈ ਉਹਨਾਂ ਨੂੰ ਵੈਸੇ ਮੈਨੂੰ ਲੱਗਦਾ ਤਾਂ ਨਹੀਂ ਕਿ ਅੱਗੇ ਆ ਕੇ ਮੈਨੂੰ ਕੁਛ ਉਹਨਾਂ ਨੂੰ ਮੇਰੇ ਬਾਰੇ ਕੁਛ ਬੋਲਣਾ ਚਾਹੀਦਾ ਮਤਲਬ ਕਿ ਵੀ ਮੈਂ ਉਹਨਾਂ ਬਾਰੇ ਨਹੀਂ ਕੁਛ ਬੋਲਦੀ ਠੀਕ ਹੈ ਜੋ ਕਿ ਗੱਲਾਂ ਬਹੁਤ ਹੈਗੀਆਂ ਨੇ ਜੋ ਕਿ ਮੇਰੇ ਨਾਲ ਤਾਂ ਰਹੇ ਸੀ ਉਹ 9 ਸਾਲ ਠੀਕ ਹੈ ਅਤੇ ਮੈਨੂੰ ਤਾਂ ਇੱਕ ਇੱਕ ਗੱਲ ਤੁਹਾਨੂੰ ਪਤਾ ਹੋਊਗੀ ਉਹਨਾਂ ਦੀ ਪਤਾ ਹੋਣੀ ਚਾਹੀਦੀ ਹੈ ਠੀਕ ਹੈ ਤਾਂ ਰਮਲਾ ਸਾਹਿਬ ਇੱਕ ਉਹ ਇਨਸਾਨ ਸੀ ਜਿਨ੍ਹਾਂ ਦੀ ਸੋਚ 'ਚੋਂ ਔਖਾ ਬਹੁਤ ਸੀ ਕੁੜੀ ਨੂੰ ਨਿਖਰ ਕੇ ਮੂਹਰੇ ਆਉਣਾ ਉਹਨਾਂ ਦੀ ਪਰਖ 'ਚ ਉਤਰਨਾ ਇੱਕ ਲੇਡੀਜ਼ ਵਾਸਤੇ ਬਹੁਤ ਔਖਾ ਸੀ ਬਹੁਤ ਔਖਾ ਸੀ ਠੀਕ ਜੋ ਕਿ ਆਪਾਂ ਉਹਨਾਂ ਨੂੰ ਕੋਈ ਐਦਾਂ ਦਾ ਮੌਕਾ ਨਹੀਂ ਦਿੱਤਾ ਕਿ ਉਹ ਆਪਾਂ ਨੂੰ ਜਾਂ ਉਹਨਾਂ ਦੇ ਕੋਈ ਦਿਲ 'ਤੇ ਠੇਸ ਲੱਗੇ ਜਾਂ ਕੋਈ ਮੇਰੇ ਬਾਰੇ ਜਾਂ ਕੋਈ ਮਾੜਾ ਕਹਿਣ ਜਾਂ ਮੈਨੂੰ ਮਾੜਾ ਸਮਝਣ ਜਾਂ ਕੁਛ ਕਹਿਣ ਹੈ ਨਾ ਆਪਾਂ ਉਹਨਾਂ ਦੀ ਜਿੱਥੇ ਉਹਨਾਂ ਨੇ ਪੈਡ ਰੱਖੀ ਆਪਾਂ ਉੱਧਰ ਉੱਧਰ ਪੈਡ ਨਹੀਂ ਰੱਖੀ ਆਪਾਂ ਉਹਨਾਂ ਦੀ ਪੈਡ ਦੇ ਵਿੱਚ ਪੈਡ ਰੱਖੀਏ ਠੀਕ ਹੈ ਕਿ ਇਹਨਾਂ ਨੂੰ ਕਿਸੇ ਵੀ ਗੱਲ ਦਾ ਬੁਰਾ ਨਾ ਲੱਗੇ ਠੀਕ ਹੈ ਕਈ ਵਾਰੀ ਵੱਡੇ ਸੀ ਕਈ ਵਾਰੀ ਗੁੱਸਾ ਮਸਾਲਾ ਹੋ ਜਾਂਦੇ ਸੀਗੇ ਠੀਕ ਹੈ ਆਪਾਂ ਫਿਰ ਵੀ ਉਹਨਾਂ ਨੂੰ ਕਹਿ ਦਈਦਾ ਸੀ ਮਾਫ਼ੀ ਮੰਗ ਲੈਂਦੇ ਸੀ ਜੇ ਕੋਈ ਮੰਨ ਲਓ ਘਰੇਲੂ ਗੱਲਾਂ ਤੋਂ ਕਈ ਵਾਰੀ ਮੰਨ ਲਓ ਮਾੜੀ ਮੋਟੀ ਹੋ ਜਾਂਦੀ ਹੈ ਤਾਂ ਮੈਂ ਸੋਰੀ ਮੰਗ ਲੈਂਦੀ ਸੀਗੀ ਕਿਉਂਕਿ ਤੁਸੀਂ ਵੱਡੇ ਹੋ ਹਨਾ ਤਾਂ ਮੈਨੂੰ ਮਾਫ਼ ਕਰ ਦਿਓ ਪਰ ਇਹ ਉਮਰ ਨਹੀਂ ਸੀ ਉਹਨਾਂ ਦੀ ਭੜਕਣ ਦੀ ਜੋ ਕਿ ਮੈਂ ਸੋਚਦੀ ਸੀ ਤੁਸੀਂ ਭੜਕੋ ਨਾ ਤੁਸੀਂ ਇੱਥੇ ਟਿਕ ਕੇ ਬੈਠ ਜਾਓ ਘਰੇ ਮੈਂ ਤੁਹਾਡੀ ਸੇਵਾ ਕਰਦੀ ਸਾਰੇ ਸਿੰਗਰ ਭਰਾਵਾਂ ਨੇ ਜੋ ਕਿ ਸਾਡੀ ਲਾਈਨ ਦੇ ਨੇ ਸਾਰਿਆਂ ਨੂੰ ਪਤਾ ਹੈ ਕਿ ਆਪਾਂ ਉਹਨਾਂ ਦੇ ਕਹਿਣੇ 'ਚ ਬਾਹਰ ਨਹੀਂ ਹੋਏ ਸੀ ਜਦੋਂ ਦੇ ਤੁਸੀਂ ਆਏ ਹੋ ਇਹਨਾਂ ਦੇ ਨਾਲ ਰਮਲਾ ਸਾਹਿਬ ਦੇ ਨਾਲ ਉਸ ਤੋਂ ਬਾਅਦ ਕਦੇ ਮਤਲਬ ਹੋਰ ਕਿਸੇ ਨਾਲ ਵੀ ਗਾਇਆ ਕਿ ਇਕੱਲੇ ਇਹਨਾਂ ਨਾਲ ਹੀ ਗਾਉਂਦੇ ਰਹੇ ਲਗਾਤਾਰ ਨਹੀਂ ਮੈਂ ਇਹਨਾਂ ਨਾਲ ਹੀ ਬਸ ਜੀ ਇਹਨਾਂ ਨਾਲ ਹੀ ਗਾਇਆ ਬਸ ਹੋਰ ਕਿਸੇ ਨਾਲ ਨਹੀਂ ਪਹਿਲਾਂ ਇਹਨਾਂ ਤੋਂ ਪਹਿਲਾਂ ਮੁੰਡਾ ਸੀ ਦਲਜੀਤ ਬਾਦਸ਼ਾਹ ਉਹਨਾਂ ਨਾਲ ਗਾਉਂਦੀ ਸੀ ਜੀ ਤੇ ਉਹਨਾਂ ਤੋਂ ਬਾਅਦ ਬਸ ਰਮਲਾ ਸਾਹਿਬ ਹੋਰ ਨਹੀਂ ਕਿਸੇ ਨਾਲ ਇਹਨਾਂ ਨਾਲ ਤੁਹਾਨੂੰ ਫਿਰ ਬਾਹਰ ਜਾਣ ਦਾ ਵੀ ਕਦੇ ਮੌਕਾ ਮਿਲਿਆ ਹਾਂਜੀ ਮੈਂ 2016 'ਚ ਕਨੇਡਾ ਗਈ ਸੀ ਮਤਲਬ ਰਮਲਾ ਸਾਹਿਬ ਵਾਸਤੇ ਜਿਵੇਂ ਆਮ ਕਹਿ ਦਿੰਦੇ ਸੀ ਵੀ ਉਹਨਾਂ ਨੇ ਜਿੰਨੀਆਂ ਕੁੜੀਆਂ ਨੇ ਉਹਨਾਂ ਨਾਲ ਗਾਇਆ ਉਹਨਾਂ ਨੇ ਬੜੀ ਪ੍ਰੋਪਰਟੀ ਬਣਾਈ ਹੈ ਨਾ ਪਰ ਮੈਂ ਸਮਝਦਾ ਵੀ ਸਭ ਤੋਂ ਵੱਡੀ ਪ੍ਰੋਪਰਟੀ ਤੁਹਾਡੇ ਹਿੱਸੇ ਇਹ ਆਈ ਕਿ ਤੁਸੀਂ ਉਹਨਾਂ ਦੀ ਸੇਵਾ ਕੀਤੀ ਹੈ ਨਾ ਮੈਂ ਆ ਨਹੀਂ ਮੈਂ ਬਹੁਤ ਅਮੀਰ ਹਾਂ ਜੀ ਬਿਲਕੁਲ ਇਸ ਟਾਈਮ ਕਿ ਸਭ ਤੋਂ ਵੱਡੀ ਅਮੀਰੀ ਹੁੰਦੀ ਹੈ ਵੀ ਤੁਸੀਂ ਐਡੇ ਵੱਡੇ ਸ਼ਖਸ ਨੂੰ 9 ਸਾਲ ਉਹਨਾਂ ਦੇ ਨਾਲ ਸਮਾਂ ਸੇਵਾ ਕੀਤੀ ਹੈ ਮੇਰੇ ਹੱਕ 'ਚ ਉਹਨਾਂ ਦੀ ਸੇਵਾ ਆਈ ਹੈ ਜੋ ਕਿ ਕਿਸੇ ਦੇ ਹੱਕ 'ਚ ਨਹੀਂ ਆ ਸਕਦੀ ਠੀਕ ਹੈ ਇਹ ਪ੍ਰੋਪਰਟੀ ਬਹੁਤ ਵੱਡੀ ਹੈ ਜੋ ਕਿ ਮੈਂ ਇਸ ਟਾਈਮ ਲੈ ਲਈ ਆ ਉਹਨਾਂ ਦੀ ਸੇਵਾ ਦੀ ਬਿਲਕੁਲ ਉਹਨਾਂ ਦੀ ਸੇਵਾ ਕਰਕੇ ਜੋ ਕਿ ਮਤਲਬ ਕਿ ਅੱਜ ਸਾਰੀ ਦੁਨੀਆ ਨੂੰ ਪਤਾ ਕਿ ਰਾਣੀ ਨੇ ਸੇਵਾ ਕੀਤੀ ਖੁਦ ਉਹ ਆਪਣੇ ਮੂੰਹੋਂ ਕਹਿ ਦਿੰਦੇ ਸੀ ਇਹਦੇ ਵਿੱਚ ਕੋਈ ਸ਼ੱਕ ਵਾਲੀ ਗੱਲ ਨਹੀਂ ਬਿਲਕੁਲ ਠੀਕ ਹੈ ਤੇ ਉਹ ਪ੍ਰੋਪਰਟੀ ਹੈ ਬਹੁਤ ਬਿਲਕੁਲ ਕਿਉਂਕਿ ਤੁਹਾਨੂੰ ਕਦੇ ਨਾ ਕਦੇ ਪ੍ਰਾਊਡ ਵੀ ਹੁੰਦਾ ਹੈਗਾ ਦੁੱਖ ਵੀ ਹੁੰਦਾ ਹੈਗਾ ਵੀ ਉਹ ਆਪਣੇ ਨਾਲ ਜਿਹੜੇ ਸਰੀਰਕ ਤੌਰ ਤੇ ਹੈ ਨਹੀਂ ਪਰ ਪ੍ਰਾਊਡ ਹੁੰਦਾ ਵੀ ਯਾਰ ਮੈਂ ਸੇਵਾ ਕੀਤੀ ਉਹਨਾਂ ਦੀ ਹਾਂਜੀ ਪਰ ਮੈਨੂੰ ਇਹ ਲੱਗਦਾ ਕਿ ਮੈਂ ਜੇ ਮੈਂ ਆਡੀਅੰਸ ਦੇ ਵਿੱਚ ਅੱਜ ਤੁਰ ਰਹੀ ਹਾਂ ਜਾਂ ਤੁਹਾਡੇ ਕੋਲ ਬੈਠੀ ਮੈਨੂੰ ਇਹ ਲੱਗਦਾ ਮੇਰੇ ਨਾਲ ਹੀ ਹੈ ਮੈਂ ਗੱਡੀ ਵਿੱਚ ਵੀ ਜਦੋਂ ਬਹਿੰਦੀ ਮੈਨੂੰ ਇਹ ਲੱਗਦਾ ਕਿ ਉਹ ਮੇਰੇ ਮੈਂ ਬੈਠਦੀ ਹਾਂ ਵੀ ਆ ਜਾਓ ਬੈਠੀਏ ਗੱਡੀ ਵਿੱਚ ਕਿ ਮੰਨ ਲਓ ਮੇਰੇ ਮਨ ਨੂੰ ਵਿਸ਼ਵਾਸ ਹੋ ਜਾਂਦਾ ਮੇਰੇ ਨਾਲ ਬੈਠੇ
ठीक है। हर समय ਤੁਹਾਡੇ ਨਾਲ ਆ ਤੁਹਾਡੇ ਬੱਚਿਆਂ ਦੇ ਸਾਰੀ ਫੈਮਿਲੀ ਦੇ ਨਾਲ ਨੇ ਹਨ ਤੇ ਉਹਨਾਂ ਦਾ ਜਿਹੜਾ ਆਸ਼ੀਰਵਾਦ ਲਾਸਟ ਟਾਈਮ ਜਦੋਂ ਉਹਨਾਂ ਦੇ ਸਾਹ ਇੱਕਦਮ ਜਾਨ ਉਹਨਾਂ ਦੀ ਨਿਕਲੀ ਆ ਉਸ ਟਾਈਮ ਇੱਕਦਮ ਪਿੱਛਾ ਭੌਂਕ ਝਾਕੀ ਮੈਂ ਕਿ ਪਿੱਛੇ ਖੜੀ ਸੀ ਥੋੜਾ ਜਿਹਾ ਉਹਨਾਂ ਦੇ ਸਿਰ ਵਾਲੇ ਪਾਸੇ ਮੈਂ ਉਹਨਾਂ ਦੇ ਸਿਰ ਨੂੰ ਫੜਿਆ ਹੋਇਆ ਸੀ ਕਿਉਂਕਿ ਬਹੁਤ ਜ਼ਿਆਦਾ ਤੜਫ ਰਹੇ ਸੀ ਤਾਂ ਮੈਂ ਉਹਨਾਂ ਦਾ ਸਿਰ ਫੜਿਆ ਮੈਨੂੰ ਵਾਪਸ ਪਿੱਛਾ ਭੌਂਕ ਕੇ ਮੇਰੇ ਲਈ ਝਾਕੀ ਜਦੋਂ ਉਹਨਾਂ ਦੀਆਂ ਅੱਖਾਂ ਵਾਈਟ ਹੋ ਚੁੱਕੀਆਂ ਸੀ ਜੋ ਕਿ ਕਾਲਾਪਨ ਅੱਖਾਂ ਦਾ ਬਲੈਕ ਖਤਮ ਹੋ ਚੁੱਕਿਆ ਸੀ ਉਸ ਟਾਈਮ ਲਾਸਟ ਉਹਨਾਂ ਦੀ ਨਿਗਾਹ ਮੇਰੇ 'ਚ ਰਹੀ ਬਸ ਮਤਲਬ ਤੁਹਾਡੇ ਵੱਲ ਦੇਖਿਆ ਲਾਸਟ ਟਾਈਮ ਮੇਰੇ ਵੱਲ ਤੁਹਾਨੂੰ ਤਾਂ ਉਸ ਸੀਨ ਮੈਨੂੰ ਜਜਮੈਂਟ ਹੋ ਜਾਂਦੀ ਉਸ ਟਾਈਮ ਆਪਾਂ ਨੂੰ ਨਹੀਂ ਪਰ ਫਿਰ ਵੀ ਮੈਨੂੰ ਇਹ ਨਹੀਂ ਸੀਗਾ ਕਿ ਉਹ ਹੁਣ ਖਤਮ ਹੋ ਚੱਲੇ ਆ ਜਾਂ ਉਹਨਾਂ ਨੂੰ ਕੁਝ ਹੋ ਚੱਲਿਆ ਮੈਨੂੰ ਅੱਜ ਵੀ ਇਹ ਕਹਿੰਦੀ ਨੂੰ ਬਹੁਤ ਅਜੀਬ ਲੱਗ ਰਿਹਾ ਉਹ ਖਤਮ ਹੋ ਚੁੱਕੇ ਮੈਨੂੰ ਬਹੁਤ ਔਖਾ ਲੱਗ ਰਿਹਾ ਕਹਿਣਾ ਪਰ ਉਹ ਟਾਈਮ ਮੈਂ ਦੇਖਿਆ ਜੋ ਟਾਈਮ ਮੈਂ ਸੋਚਿਆ ਨਹੀਂ ਸੀ ਮੈਂ ਦੇਖੂੰਗਾ ਉਹਨਾਂ ਦੀਆਂ ਅੱਖਾਂ ਮੈਨੂੰ ਭੁੱਲਦੀਆਂ ਨਹੀਂ ਮੈਨੂੰ ਸੁੱਤੀ ਪਈ ਨੂੰ ਵੀ ਨੀਂਦ ਨਹੀਂ ਚੈਨ ਨਹੀਂ ਆਉਂਦਾ ਵੀ ਉਹ ਅੱਖਾਂ ਯਾਦ ਆ ਜਾਂਦੀਆਂ ਕਿੱਦਾਂ ਉਹਨਾਂ ਦੀ ਜਾਨ ਉਹ ਪਲ ਨਹੀਂ ਭੁੱਲ ਸਕਦੇ ਵੀ ਆਪਾਂ ਉਹ ਜਾਂਦੇ ਜਾਂਦੇ ਇੱਕ ਤੁਹਾਡੇ ਕੋਲੇ ਉਹ ਕਬੂਤਰ ਜਿਹੜਾ ਤੁਸੀਂ ਰੱਖਿਆ ਛੋਟਾ ਜਿਹਾ ਬੱਚਾ ਪਾਲਿਆ ਉਹਨਾਂ ਨੇ ਮੈਨੂੰ ਇਹ ਲੱਗਦਾ ਕਿ ਉਹਦੇ ਉਹ ਰਮਲਾ ਹੀ ਆ ਹਨਾ ਉਹ ਜਾਂਦੇ ਜਾਂਦੇ ਤੁਹਾਨੂੰ ਇੱਕ ਜਿਹੜਾ ਮੈਂ ਆਪਾਂ ਕਹੀਏ ਕਿਉਂਕਿ ਐਡਾ ਕੁ ਬੱਚਾ ਪਾਲਿਆ ਸੀ ਉਹ ਉਹਨਾਂ ਨੂੰ ਕਹਿ ਦਿੰਦੇ ਸੀ ਮੇਰੀ ਜਿੰਦ ਜਾਨ ਕਈ ਵਾਰੀ ਉਹਨੇ ਬਿੱਠ ਵੀ ਸੱਟ ਦੇਣੀ ਮੈਂ ਕਹਣਾ ਕੱਪੜੇ ਲਵੇੜਦਾ ਉਹਨੇ ਕਹਣਾ ਇਹਨੂੰ ਕੁਛ ਨਾ ਕਹਿ ਲਵੇੜੀ ਜਾਂਦਾ ਲਵੇੜੀ ਜਾ ਉਹਨੇ ਤੁੰਬੀ ਵੀ ਜਾਣੀ ਉਹਨੇ ਨੱਚਣਾ ਤਾਂ ਉਹਨੇ ਫਿਰ ਜਿਸ ਜਦੋਂ ਤੁੰਬੀ ਰੱਖ ਦੇਣੀ ਫਿਰ ਉਹਨੇ ਆਪ ਵੀ ਜਾਣੀ ਚੁੰਝ ਨਾਲ ਵੀ ਮੈਨੂੰ ਸੁਣਾਓ ਤੁੰਬੀ ਵੀ ਜਾ ਕੇ ਉਹ ਅੱਜ ਸਾਡਾ ਜਾਣ ਤੋਂ ਪਿਆਰਾ ਹੈ ਕਾਫੀ ਜਾਣਿਆਂ ਨੇ ਕਬੂਤਰ ਵੀ ਮੰਗ ਲਿਆ ਭੈਣ ਜੀ ਕਬੂਤਰ ਦੇ ਦਿਓ ਸਾਨੂੰ ਮੈਂ ਕਿਹਾ ਨਹੀਂ ਵੀਰੇ ਕਬੂਤਰ ਨਹੀਂ ਸਾਡਾ ਮੈਂਬਰ ਆ ਜੀ ਠੀਕ ਹੈ ਮੈਨੂੰ ਤਾਂ ਇਹ ਲੱਗਦਾ ਵੀ ਉਹ ਕਬੂਤਰ ਨਹੀਂ ਉਹਦੇ ਵਿੱਚ ਰਮਲਾ ਸਾਹਿਬ ਆਪ ਹੀ ਨੇ ਠੀਕ ਹੈ ਸਾਰਾ ਦਿਨ ਫਿਰ ਕਿੱਦਾਂ ਹੁਣ ਤੁਹਾਡਾ ਠੀਕ ਹੁੰਦਾ ਸਾਰਾ ਦਿਨ ਘਰੇ ਟੈਨਸ਼ਨ 'ਚ ਹੁੰਦਾ ਜੀ ਘਰ 'ਚ ਰਹਿਣਾ ਤੁਹਾਨੂੰ ਪਤਾ ਹੈ ਬਹੁਤ ਮੁਸ਼ਕਿਲ ਆ ਇੱਕ ਲੋਕਡਾਊਨ ਆ ਗਿਆ ਸੀ ਕੋਈ ਦਰਦ ਕਿਸੇ ਦਾ ਤਕਲੀਫ ਨਹੀਂ ਸੁਣ ਸਕਦਾ ਕੋਈ ਆ ਜਾ ਨਹੀਂ ਸਕਦਾ ਸੀ ਤੁਹਾਡੇ ਕੋਲ ਨਹੀਂ ਕੋਈ ਆ ਜਾ ਨਹੀਂ ਸਕਦਾ ਸੀ ਕਿ ਰਮਲਾ ਸਾਹਿਬ ਦਾ ਪਰਿਵਾਰ ਜੋ ਉਹਨਾਂ ਦੇ ਮਾਮਾ ਜੀ ਦੇ ਬੇਟੇ ਨੇ ਮੈਂ ਉਹਨਾਂ ਨੂੰ ਉਹ ਉਹਨਾਂ ਨੇ ਪਰਿਵਾਰ ਸਮਝਦੀ ਹਾਂ ਜਾਂ ਉਹਨਾਂ ਦਾ ਭਤੀਜਾ ਜੀ ਅਤੇ ਬਸ ਉਹੀ ਨੇ ਮੈਂ ਮੇਰੇ ਨਿਗਾਹ 'ਚ ਤਾਂ ਉਹੀ ਪਰਿਵਾਰ ਜਾਂ ਰਮਲਾ ਸਾਹਿਬ ਦੇ ਇੱਕ ਸ਼ਗਿਰਦ ਸੀਗੇ ਇੰਦਰ ਸਿਵੀਆ ਉਹਨਾਂ ਦੀ ਵਾਈਫ ਸੀ ਮਨਜੀਤ ਕੌਰ ਜੋ ਬੀਬਾ ਜੀ ਦੀ ਨਨਾਣ ਉਹਨਾਂ ਨਾਲ ਬਹੁਤ ਪਿਆਰ ਸੀ ਉਹ ਡੇਲੀ ਵਾਂਗੂ ਮੈਨੂੰ ਫੋਨ ਕਰ ਲੈਂਦੇ ਨੇ ਦੁੱਖ ਪੁੱਛ ਲੈਂਦੇ ਨੇ ਵਿਚਾਰੇ ਫੋਨ ਤਾਂ ਬਹੁਤ ਵਿਚਾਰੇ ਹੋਰ ਵੀ ਲੋਕ ਬਹੁਤ ਨੇ ਜੋ ਰਮਲਾ ਸਾਹਿਬ ਨੂੰ ਪਿਆਰ ਕਰਨ ਵਾਲੇ ਸੀ ਭੈਣ ਭਰਾ ਜੋ ਨਜ਼ਦੀਕ ਸੀ ਉਹਨਾਂ ਦੇ ਉਹ ਫੋਨ ਫਾਨ ਕਰਕੇ ਮੈਨੂੰ ਦਰਦ ਦੁੱਖ ਪੁੱਛਦੇ ਰਹਿੰਦੇ ਨੇ ਸਮਾਂ ਇੱਦਾਂ ਮਾੜਾ ਮੋਟਾ ਲੰਘ ਜਾਂਦਾ ਵੀਰੇ ਜੋ ਸਮਾਂ ਬਹੁਤ ਔਖਾ ਹੈ ਬਿਲਕੁਲ ਸਾਰਾ ਦਿਨ ਉਹ ਜੋ ਉਹਨਾਂ ਦਾ ਇੱਕ ਬੱਚਾ ਮਤਲਬ ਉਹਦੇ ਨਾਲ ਵੀ ਟਾਈਮ ਪਾਸ ਥੋੜਾ ਜਿਹਾ ਨਿਕਲ ਜਾਂਦਾ ਕਿਉਂਕਿ ਜੇ ਰੁੱਸਿਆ ਹੋਏ ਬੰਦਾ ਤਾਂ ਮੈਂ ਮੋੜ ਲੈਂਦੀ ਮੈਂ ਕਿਤੇ ਰੁੱਸ ਕੇ ਹੀ ਚਲੇ ਜਾਂਦੇ ਤਾਂ ਮੈਂ ਪੈਰੀਂ ਡਿੱਗ ਕੇ ਵੀ ਮਨਾ ਲੈਂਦੀ ਇੱਥੋਂ ਮੈਨੂੰ ਤਾਂ ਪਤਾ ਵੀ ਨਹੀਂ ਕਿੱਥੇ ਚਲੇ ਗਏ ਜਿੱਥੋਂ ਮੈਂ ਨਹੀਂ ਵਾਪਸ ਮੋੜ ਸਕਦੀ ਬਿਲਕੁਲ ਜੀ ਜੋ ਮਨਜ਼ੂਰ ਆ ਵੀ ਆਪਣਾ ਉੱਥੇ ਜ਼ੋਰ ਨਹੀਂ ਚੱਲਦਾ ਜੇ ਜ਼ੋਰ ਚੱਲਦਾ ਹੋਵੇ ਤਾਂ ਆਪਾਂ ਜਾ ਨਹੀਂ ਕਿਉਂ ਜੀ ਫਿਰ ਤੁਹਾਡੇ ਜਿਵੇਂ ਸਾਹਮਣੇ ਉਹ ਸੀਨ ਵਾਰੀ ਵਾਰੀ ਘੁੰਮਦਾ ਹੈਗਾ ਫਿਰ ਤੁਸੀਂ ਉਦੋਂ ਕਿਉਂ ਜਾਣਦੇ ਹੋ ਜ਼ਿੰਦਗੀ ਹੈ ਆਪਾਂ ਨੂੰ ਜਿਹੜੀ ਪੈਣੀ ਹੈ ਬੈਠਿਆਂ ਵੀ ਜਿਹੜਾ ਆਪਣਾ ਟਾਈਮ ਨਹੀਂ ਲੱਗਣਾ ਨਹੀਂ ਲੰਘਦਾ ਵੀ ਟਾਈਮ ਨਹੀਂ ਲੱਗਦਾ ਕੁਛ ਨਾ ਕੁਛ ਹੋਰ ਹੀ ਉਹ ਕਰਦੇ ਕਰਦੇ ਹਾਂਜੀ ਤੇ ਆਪਣੇ ਆਪ ਨੂੰ ਤੁਸੀਂ ਸੰਭਾਲੋ ਹਾਂਜੀ ਤੇ ਤੁਸੀਂ ਅੱਜ ਸਾਡੇ ਸਕੂਲ ਦੇ ਵਿੱਚ ਆਏ ਤੇ ਸਾਡੇ ਨਾਲ ਆਪਣਾ ਦੁੱਖ ਸਾਂਝਾ ਕੀਤਾ ਸਾਰੇ ਦਰਸ਼ਕਾਂ ਦਾ ਜਿੰਨੇ ਵੀ ਇਸ ਪ੍ਰੋਗਰਾਮ ਨੂੰ ਦੇਖ ਰਹੇ ਸੀ ਸਾਰੇ ਦਰਸ਼ਕਾਂ ਦਾ ਬਹੁਤ ਬਹੁਤ ਧੰਨਵਾਦ ਸਤਿ ਸ਼੍ਰੀ ਅਕਾਲ।